الحمد لله الحمد لله وكفى والصلاة والسلام على سيد الرسل وخاتم الأنبياء محمد المصطفى وعلى آله وأصحابه أولي الصدق والصفا. أما بعد فأعوذ بالله من الشيطان الرجيم بسم الله الرحمن الرحيم قل لا أسألكم عليه أجرا إلا المودة في القربى آمنت بالله صدق الله مولانا العظيم وصدق رسوله النبي الكريم الأمين إن الله وملائكته يصلون على النبي يا أيها الذين آمنوا صلوا عليه وسلموا تسليما الصلاة والسلام عليك يا آواز ہے آواز ہے ذوق شوق نہ اپ خبر کر اپ دل کر اپ الصلاة والسلام عليك يا سيدي يا حبيب الله وعلى آلك وصحابك يا سيدي يا رحمة للعالمين الصلاة والسلام عليك يا سيدي يا خاتم النبيين وعلى آلك وصحابك يا سيدي يا محمد رسول الله معزز علماء اهل سنت طلباء کرام مہمانان گرامی میرے ہم مذہب ہم جماعت ساتھیو مسلمان بھائیو السلام علیکم ورحمۃ اللہ وبرکاتہ ساریاں تعریفاں ساریاں حمداں اس وعدہ اولا شریک مولا تعالیٰ واسطے نے جس دا کوئی شریک نہیں نہ ذات دے اندر نہ صفات دے اندر ہر شان خوبی وچ میرا رب العالمین یکتا ہے کروڑاں درود و سلام نبی معظم نور مجسم سرور کون و مکان حضرت محمد صلی اللہ علیہ وبارک وسلم آپ دی ذات و برکات جو محبوب رب العالمین نے حمد و درود تو بعد میرے دوستو اج دی مبارک محفل غالباً چوتھی سالانہ محفل پاک ہے جس دا اہتمام انسرام برادرم ملک محمد نواز عرف مٹھو کھوکر صاحب اپنے والدین اور اپنے بھائی ملک محمد ناصر مرحوم مغفور دے عیسیٰ علیہ السلام واسطے اس مبارک محفل دا اہتمام فرماؤندے نے اور فرمایا ہے دعا ہے رب العالمین جل شانہ دی پاک اور مقدس بارگاہ دے اندر حق تعالی جل شانہ ساڈے بھائی محمد نواز روح مٹھو صاحب جی اما جی قبلہ والد محترم اور بھائی جتنے بھی انہاں دے خاندان دے عزیز و اقربا حق وار امیدوار ایمان دی حالت نال دنیا فانی تو دار بقا ول ٹر گئے سونا رب العالمین حضور دی آل دا صدقہ حضور دے یاراں دا صدقہ حضور دے تابع داراں دا صدقہ جلا شان ہونا دی کامل بخشش فرمائے رحمت فرمائے قبراں نو روشن فرمائے تحت نگاہ فراغ فرمائے سانو سب نو جیندیاں نو حضور دی غلامی اور مریاں محمد عربی دے عشق وچ موت آئے آکھو آمین زیادہ وقت نہیں لینا انشاءاللہ الرحمن ناجی جناب دے سامنے جس موضوع تے ہم کلام ہوئے گا آج ہی الحمدللہ ثم الحمدللہ استاداں نو استاداں دی بارگاہ وچ بہ کے سنا کے آیا اور آپ بہت خوش ہوئے نے الحمدللہ دعا دیتیاں نے اور انشاءاللہ وہ موضوع استادہ نے لانا ہے ایسا موضوع ہونا ہے کہ وہ اپنی نوعیت دا منفرد ہی موضوع ہونا ہے
मौलाना खुर्शीद साहब उत्थे सन ते साढ़े वास्ते ते नहीं काफ़ी कि आप राजी हो गए ने, खुश हुए ने। फरमाया पुत्र बहुत अल्लाह रब्बुल आलमीन सानू उन्हां दी गुलामी अता फरमाया। खो आमीन। जिहड़ा मौजू सुनाउणा है जिहड़ी आया करीमा खुतबे दे दौरान पढ़ी मैं, कुल ला असअलुकुम अलैहि अजरन इल्लल मवद्दत फिल कुरबा। इंदा माना है तर्जमा है कि ऐ महबूब कुल फरमा दियो अपने गुलामा नूं, असअलुकुम अलैहि अजरा, जो मैं तुहानू दित्ता है उससे मैं कोई सवाल नहीं करता, तुहानू उजरत नहीं मांगदा। इल्लल मवद्दत फिल कुरबा, मगर अपने प्यारियां दा प्यार, अपने करीबियां दी मुहब्बत। गल समझा जे मेरे दोस्त। हुण जिहड़े अहले बातल ने राफजी शिया लोग ने, वह हजूर सल्लल्लाहु अलैहि वसल्लम दी कराबत ते रिश्तेदार सिर्फ किनू मनदे ने, मौला अली मुश्किल कुशा रज़ी अल्लाह तआला अन्हु, सैयदा खतून जन्नत और सैयदा खतून जन्नत दी औलाद पाक। बस अल्हम्दुलिल्लाह नाजीज ने आप दी बारगाह जर्द की, सुनाया है कि हजूर सल्लल्लाहु अलैहि वसल्लम दे कराबतदार खाली नस्ब वाले नहीं। कुरान मजीद फुरकान हमीद के अंदर आया सिहर, जिनू सिहर एक नस्ब बरादरी, एक सिहर बरादरी। सिहर किनू कहिंदे ने? सीन हारे सिहर। वो किनू कहिंदे ने? जिन्हां को ले लईए या जिन्हां नू दे लईए। तवज्जो नहीं फरमाई, रिश्ते दे लईए या जिन्हां नू दे लईए। अपनी जबान च उन्हां नू कुड़माचारी कहिंदे ने। तवज्जो नहीं फरमाई ने? तू कुड़माचारी। सोहणे रब्बुल आलमीन जल्ला शानू ते महबूब सल्लल्लाहु अलैहि वसल्लम दे कराबतदार नस्बी भी ने और सिहरी भी ने, कुड़माचारी भी ने। तो कुरान मजीद फुरकान हमीद के अंदर जिहड़ा आया है, कुल महबूबा फरमा, जो तू इन्हां नू दित्ता ही इसते तू सवाल नहीं करना, इन्हां कोल कोई उजरत नहीं मांगना है, दिता की है। हाय हाय हाय, बोल तो सही ना, मुहम्मद अरबी का सदका मिलिया की है तेनू? ऐ गौर कर जरा, मैं थोड़ा जिहा इसते तबसरा करा, जे जनाब दा ज़ौक होवे तो कुरान पढ़ के सुनाउणा। खड़के दड़के ना बोलो सुभान अल्लाह। इरशाद रब्बानी रब्बुल आलमीन जल्ला शानू अपनी ला रह बेहद किताब कुरान मजीद फुरकान हमीद के अंदर फरमाया, कुल ला असअलुकुम अलैहि अजरन इल्लल मवद्दत फिल कुरबा। महबूबा कुल फरमा दे, जो इन्हां नूं दित्ता ही की मिलिया है, मुहम्मद अरबी सल्लल्लाहु अलैहि वसल्लम दा सदका तेनू अल्लाह दी जात लब्बी है। कसम खुदा दी कर गयाना, मेरे आका नामदार सल्लल्लाहु अलैहि वसल्लम दा सदका तेनू आका नामदार खुद मिले ने, आप दी जात शरीफ मिल गई, मुहम्मद दा सदका सवा लख नबियां दी मारफत, आका नामदार दा सदका बाबा फरीद दाता हजूर ख्वाजा अजमेरी मियां शेर रब्बानी वर्गे अल्लाह दे प्यारे मिले ने। ये सब कुछ से मेरे मुहम्मद लाजपाल दे सदका मिले। हदीसे कुदसी है रब्बुल आलमीन फरमाउंदा, महबूबा अगर तेनू पैदा ना करदा दुनिया दी कोई चीज भी पैदा, ऐ मदनी सोनिया अगर तुहानू पैदा करना मकसद ना हुंदा, मैं अपना रब होना भी जाहिर ना करदा। हुण आप सियाणे अल्लाह दी जात दी मारफत जे नसीब होई है मेरे मुहम्मद दा सदका, सहाबा मिले मेरे मुहम्मद दा सदका, आल मिली मेरे मुहम्मद दा सदका, अल्लाह दा कुरान मिलिया मेरे आका नामदार दा सदका, तेनू वाल देण वलगी दौलत ते नेमत लब्बी मुहम्मद लजपाल दा सदका। अज औलादां नू छातियां ते पा पा के चुमणा छड्डणा, ए औलादां मिलियां मेरे आका नामदार दा सदका, ए दुनिया दी लज्जतां खाणा स्वाद लै लै के, ए लज्जतां लब्बियां मेरे आका नामदार दा सदका। ओ छल्लिया ए चन्न तारे, ए सर्दियां ए गर्मियां ए मौसम ए बहारां, जो कुछ मिलिया ए मेरे आका नामदार दा ही सदका मिलिया ए। हुण गौर फरमा, ये सब कुछ मिले आए ते मुहम्मद की फरमाउंदे ने, मैं नहीं तुहाडे तो अजर मंगदा। हाय हाय हाय, बोलते सही ना, खुल्ला असअलुकुम, मैं तुहाडे ते सवाल नहीं करदा, जो तुहानू दित्ता है, दीन मिले है, कुरान मिले है, शरीयत मिली है, नमाज मिली है, रोजा मिले है, हज मिले है। ओ सोहणिया, ओ हिंदू मुर्दा साड़न
ਸ਼ੀਆ ਮੁਰਦੇ ਦੇ ਅੰਦਰ ਸਰੀਆ ਫੇਰਨ, ਵਨ ਸਮੰਨੇ ਤਰੀਕਿਆਂ ਨਾਲ ਮਰਨ ਵਾਲਿਆਂ ਦੇ ਨਾਲ ਬੇਇੱਜ਼ਤੀਆਂ ਕਰਨ। ਉਹ ਝੱਲਿਆ ਇਹ ਮੇਰੇ ਆਕਾ ਨਾਮਦਾਰ ਸੱਲੱਲਾਹੁ ਅਲੈਹਿ ਵਸੱਲਮ ਆ ਕੇ ਸ਼ਰੀਅਤ ਸਮਝਾ ਕੇ ਸਾਡੇ ਜੀਂਦਿਆਂ ਦੀ ਵੀ ਇੱਜ਼ਤ ਬਣਾ ਗਏ, ਸਾਡੇ ਮਰਿਆਂ ਦੀ ਵੀ ਇੱਜ਼ਤ ਬਣਾ ਗਏ ਨੇ। ਇਹ ਜੋ ਕੁਝ ਲੱਭੇ ਸ਼ਾਨ ਸ਼ੌਕਤ ਜਿੰਨੀਆਂ ਨੇਮਤਾਂ ਲਈ ਬੈਠੇ, ਅੱਲਾਹ ਦਾ ਮਹਬੂਬ ਫਰਮਾਉਂਦਾ ਮੈਂ ਤੁਹਾਡੇ ਤੋਂ ਕੋਈ ਇਸ ਤੇ ਅਜਰ ਮੰਗਦਾ। ਬੋਲੋ ਏ ਸਦਕੇ ਜਾਵਾਂ ਹਜ਼ੂਰ ਤੇਰੀ ਬੇਨਿਆਜ਼ੀ ਤੋਂ, ਸਦਕੇ ਜਾਵਾਂ ਉਮਤ ਦੀ ਗਮਖਾਰੀ ਤੋਂ ਕਿ ਫਰਮਾਇਆ ਤੁਹਾਨੂੰ ਜੋ ਕੁਝ ਦਿੱਤਾ ਮੈਂ ਮੁਹੰਮਦ ਦਾ ਸਦਕਾ ਜੋ ਕੁਝ ਤੁਹਾਨੂੰ ਲੱਭਾ। ਇਹ ਤੇ ਕਦਰਾਂ ਵਾਲੇ ਜਾਣਦੇ ਨਾ ਮੀਆਂ ਸ਼ੇਰ ਰਬਾਨੀ ਵਰਗੇ, ਇਹ ਤੇ ਕਦਰਾਂ ਵਾਲੇ ਜਾਣਦੇ ਸਨ ਸੈਯਦ ਨਾ ਸਦੀਕ ਅਕਬਰ ਜੈਸੇ। ਕਸਮ ਖੁਦਾ ਦੀ ਕਰਕੇ ਆਣਾ ਸਾਡੀਆਂ ਫਿਕਾ ਦੀਆਂ ਕਿਤਾਬਾਂ ਚ ਆਇਆ ਏ, ਇੱਕ ਪਾਸੇ ਖੁਦਾ ਦੀ ਨਮਾਜ਼ ਪੜ੍ਹ ਰਿਹਾ ਹੋਵੇ ਇੱਕ ਪਾਸੇ ਮੁਹੰਮਦ ਅਰਬੀ ਤੈਨੂੰ ਆਵਾਜ਼ ਦੇਣ। ਫਰਮਾਇਆ ਖੁਦਾ ਦੀ ਇਬਾਦਤ ਛੱਡ ਦੇਵੀ, ਕਿਉਂ ਇਹ ਇਬਾਦਤ ਵੀ ਤੈਨੂੰ ਹਜ਼ੂਰ ਦਾ ਸਦਕਾ ਲੱਭੀ ਏ, ਤੂੰ ਹਜ਼ੂਰ ਦੀ ਗੱਲ ਪਹਿਲੇ ਸੁਣਨੀ ਆਈ। ਇੱਧਰ ਦੇਖ ਸੋਹਣਿਆ, ਇਸ ਦਾ ਮਤਲਬ ਇਹ ਹੋਇਆ ਜਿੰਨੀਆਂ ਸ਼ਾਨਾਂ ਜਿੰਨੀਆਂ ਅਜ਼ਮਤਾਂ ਜਿੰਨੀਆਂ ਨੇਮਤਾਂ ਅੱਲਾਹ ਰੱਬੁਲ ਆਲਮੀਨ ਨੇ ਅਤਾ ਫਰਮਾਈਆਂ, ਕਿਹਦਾ ਸਦਕਾ? ਬੋਲਣਾ ਪੈਣਾ, ਬੋਲਣਾ ਪੈਣਾ, ਬੋਲਣਾ ਪੈਣਾ, ਕਿਸ ਦਾ ਸਦਕਾ? ਆਕਾ ਨਾਮਦਾਰ ਸੱਲੱਲਾਹੁ ਅਲੈਹਿ ਵਸੱਲਮ ਦਾ ਸਦਕਾ। ਤੇ ਅੱਗੋਂ ਮਦਨੀ ਕੀ ਫਰਮਾ ਰਹੇ ਨੇ, ਉਹ ਮੇਰੇ ਉਮਤੀਆ ਮੈਂ ਤੈਥੋਂ ਕੋਈ ਉਜਰਤ ਨਹੀਂ ਮੰਗਦਾ। ਹਾਏ ਹਾਏ ਹਰ ਕਦਰਦਾਨੀ ਤੇ ਵੇਖਣਾ, ਤੂੰ ਚਾਹ ਦੀ ਪਿਆਲੀ ਪਿਆ ਭਵੇਂ ਕਿਸੇ ਨੂੰ ਤੇਰੇ ਡੇਰੇ ਤੋਂ, ਤੇ ਤੇਰੇ ਦਿਲ ਚੋਂ ਗੱਲ ਖੁੱਭ ਜਾਂਦੀ ਹੈ ਵੀ ਕਿਸੇ ਵੇਲੇ ਚਾਹ ਦੇ ਬਦਲੇ ਚਾਹ ਤੇ ਮਿਲੇਗੀ ਨਾ। ਬੋਲ ਤੇ ਸਹੀ ਨਾ, ਤੂੰ ਸਿਗਰਟ ਦਾ ਘੁੱਟ ਲਵਾ ਭਵੇਂ, ਤੇਰੇ ਦਿਲ ਵਿੱਚ ਗੱਲ ਖੁੱਭ ਜਾਂਦੀ ਬਈ ਯਾਰ ਕਿਸੇ ਵੇਲੇ ਥੁੜਿਆ ਆਇਆ ਤੇ ਮੈਨੂੰ ਵੀ ਇਹਦੇ ਡੇਰੇ ਤੋਂ ਲੱਭ ਜਾਣਾ। ਕਸਮ ਖੁਦਾ ਦੀ ਕਰਕੇ ਆਣਾ ਹਜ਼ੂਰ, ਏਡੀਆਂ ਸ਼ਾਨਾਂ ਤੇ ਅਜ਼ਮਤਾਂ ਤੇ ਏਡੇ ਖੁਦਾਰ ਤੇ ਏਡੇ ਗਣੀ ਏਡੇ ਮੁਸਤਗਨੀ ਉਮਤ ਤੋਂ ਕਿ ਫਰਮਾਇਆ ਮੇਰੇ ਉਮਤੀਆ ਜੋ ਕੁਝ ਤੁਹਾਨੂੰ ਦਿੱਤਾ ਹੈ ਮੈਂ ਇਸ ਤੇ ਤੁਹਾਡੇ ਕੋਲ ਕੋਈ ਅਜਰ ਮੰਗਣਾ। ਕਿਉਂ? ਉਹ ਦੀਨ ਦਾ ਅਜਰ ਹੁੰਦਾ ਹੀ ਨਹੀਂ, ਅਜਰ ਰੱਬੁਲ ਆਲਮੀਨ ਤੋਂ ਲੈਣਾ। ਬੋਲੋ ਤੇ ਸਹੀ। ਹੁਣ ਗੱਲ ਸਮਝੀ ਮੇਰਾ ਸੋਹਣਿਆ, ਕੁਰਾਨ ਮਜੀਦ ਫੁਰਕਾਨ ਹਮੀਦ ਦੇ ਅੰਦਰ ਹਜ਼ੂਰ ਫਰਮਾਇਆ ਔਰ ਰੱਬ ਨੇ ਮੂੰਹ ਵਿੱਚੋਂ ਮੂੰਹ ਸ਼ਰੀਫ ਵਿੱਚੋਂ ਹਜ਼ੂਰ ਦੇ ਕਢਵਾਇਆ ਕੁਲ ਮਹਬੂਬਾ ਤੂੰ ਫਰਮਾ। ਕੁਲ ਜਿੱਥੇ ਆਵੇਗਾ ਨਾ ਕੁਰਾਨ ਮਜੀਦ ਦੀ ਆਇਆ ਕਰੀਮਾ, ਤਵੱਜੋ, ਕੁਲ ਯਾ ਅਯੁਹਲ ਕਾਫਿਰੂਨ, ਕੁਲ ਆਊਜ਼ ਬਿਰਬਿਲ ਫਲਕ, ਕੁਲ ਆਊਜ਼ ਬਿਰਬਿਨ ਨਾਸ, ਕੁਲ ਯਾ ਕੁਲ ਹੁਵੱਲਾਹ, ਯਾਨੀ ਜਿੱਥੇ ਜਿੱਥੇ ਕੁਲ ਆਵੇਗਾ, ਕੁਲ ਇਨ ਕਾਨ ਆਬਾਓਕੁਮ ਵਾ ਅਬਨਾਓਕੁਮ ਵਾ ਇਖਵਾਨੁਕੁਮ ਵਾ ਇਖਵਾਨੁਕੁਮ, ਯਾਨੀ ਜਿੱਥੇ ਜਿੱਥੇ ਕੁਲ ਆਵੇ ਉਹਦਾ ਤਰਜਮਾ ਪੜ੍ਹ ਲਓ, ਸਾਰਿਆਂ ਲਿਖਿਆ ਹੈ। ਫਰਮਾ ਦੀਜੀਏ, ਕਹਿ ਦੀਜੀਏ, ਬੋਲੋ ਤੁਸੀਂ ਕਿਹਨਾਂ ਨੂੰ? ਐ ਮਹਬੂਬ ਆਪਣੇ ਉਮਤੀਆਂ ਨੂੰ, ਕੁਲ ਲਾ ਨਹੀਂ ਮੰਗਦਾ, ਅਸ ਆਲੋਕੁਮ ਕੋਈ ਤੁਹਾਥੋਂ ਸਵਾਲ ਨਹੀਂ ਕਰਦਾ, ਅਜਰਨ ਜਿਹੜਾ ਮੈਂ ਤੁਹਾਨੂੰ ਦੀਨ ਦਿੱਤਾ ਉਸ ਤੇ ਮੈਂ ਤੁਹਾਡੇ ਕੋਲ ਕੋਈ ਸਵਾਲ ਕਰਕੇ ਅਜਰ ਨਹੀਂ ਲਾਉਣਾ ਚਾਹੁੰਦਾ, ਮਗਰ ਇਲਲ ਮਵੱਦਾ ਤਾ, ਮਗਰ ਆਪਣੇ ਪਿਆਰਿਆਂ ਦੀ ਮੁਹੱਬਤ ਫਿਲ ਕੁਰਬਾ। ਹਾਏ ਹਾਏ, ਗੱਲ ਸਮਝਿਓ, ਤੇਰਾ ਕੀਦਾ ਨਾ ਬਣੇ ਤੇ ਫਿਰ ਆਖੀ ਫਿਲ ਕੁਰਬਾ। ਮੰਗਣਾ ਕੀ ਆ? ਆਪਣੇ ਪਿਆਰਿਆਂ ਦਾ ਪਿਆਰ, ਆਪਣੇ ਕਰੀਬੀਆਂ ਰਿਸ਼ਤੇਦਾਰਾਂ ਦੀ ਮੁਹੱਬਤ। ਹੁਣ ਇੱਧਰ ਵੇਖੀ ਮੇਰਿਆ ਸੋਹਣਿਆ, ਇਹ ਰਿਸ਼ਤੇਦਾਰਾਂ ਦੀ ਮੁਹੱਬਤ ਹਜ਼ੂਰ ਮੰਗੀ, ਇਹਦੇ ਵਿੱਚ ਕਿਆ ਹਜ਼ੂਰ ਦਾ ਫਾਇਦਾ? ਕਿਆ ਮਦਨੀ ਦਾ ਕੋਈ ਨਫਾ ਨਾ? ਕਸਮ ਖੁਦਾ ਦੀ ਕਰ ਕਹਿਣਾ, ਜਿਵੇਂ ਖੁਦਾ ਮਖਲੂਕ ਤੋਂ ਬੇਨਿਆਜ਼ ਹੈ, ਐਵੇਂ ਮੇਰਾ ਮੁਹੰਮਦ ਆਪਣੀ ਉਮਤ ਤੋਂ ਬੇਨਿਆਜ਼ ਹੈ। ਇੱਥੇ ਤੇ ਆਲਾ ਹਜ਼ਰਤ ਵਰਗਾ ਲਿਖਣਾ ਪਿਆ, ਵੋ ਜਹਨਮ ਮੈਂ ਗਿਆ ਜੋ ਉਨਸੇ ਮੁਸਤਗਨੀ ਹੁਆ, ਵੋ ਜਹਨਮ ਮੈਂ ਗਿਆ ਜੋ ਉਨਸੇ ਮੁਸਤਗਨੀ ਹੁਆ, ਹੈ ਖਲੀਲੁਲਾਹ ਕੋ ਹਾਜਤ ਰਸੂਲੁਲਾਹ ਕੀ। ਆਲਾ ਹਜ਼ਰਤ ਲਿਖਦੇ ਉਹ ਛੱਲਿਆ, ਤੂੰ ਮਦਨੀ ਨੂੰ ਕੀ ਦੇਣਾ ਆਈ? ਮਦਨੀ ਦੀ ਏਡੀਆਂ ਸ਼ਾਨਾਂ ਵਾਲੇ ਨੇ, 1,25,000 ਨਬੀ ਮੇਰੇ ਮਦਨੀ ਦੇ ਮੁਹਤਾਜ ਨੇ। ਇਹ ਰਾਜ਼ ਤੇ ਉੱਥੇ ਖੁੱਲਣਗੇ, ਇਹ ਰਾਜ਼ ਉੱਥੇ ਖੁੱਲਣਗੇ। ਮਦਾਨੇ ਮਾਸ਼ਰ ਕਿਤਾਬਾਂ ਵਿੱਚ ਆਉਂਦਾ ਹੈ,
जो हिसाब नहीं शुरू होना अपने अपने गुणावां विच कोई गिट्टियां तक डुब्या होना कोई गोड्यां तक डुब्या होना कोई थुन्नी तक कोई ऐथन तक कोई गोते लै रहा होना सारी उम्मत नूं नफसा नफसी पई होनी है उम्मतां जुड़ के सोने आदम कोल जाणगे अर्ज करगे आदम जी ओ साडे पीरो मुर्शद ओ साडे पेशवा ए साडे रसूल आ जिहड़ा हला हाल होया पिया मखलूक ए खुदा दा तेरी औलाद दा वेखते सही हर बंदा परेशान पसीने में शराबूर हालात पैणे ने सेवे सवाने दे ते सूरज जमीन चांदी वांगू तपदी पई पित्तल वांगू तपदी पई सोणिया निगाह फरमा मेहरबानी फरमा अगो आदम फरमाउणगे अज साडी चलनी नहीं चलो अगा चलो फिर आशीष कोल फिर नूह कोल फिर जनाबी में चलते चलते सारे नबी अपनी आजजी अपनी उस वेले इस गल का इकरार करनगे कि अज साडी नहीं चलनी अज इको ही जात जिन्नू मुहम्मद अरबी कहिंदे ने अज सारे चलने उस मुहम्मद दे बूहे ते चलने जिंदी रब ने मोड़नी नहीं इस दा मतलब होया कसम खुदा दी कर कहना वा सवा लख नबियां दियां उम्मतां मेरे मदनी दी मोहताज ने मदनी किसे दा मोहताज बोलते सही फिर इंदा मतलब होया जेड़ा मदनी फरमाया सी मैं कुल्ला अस्अलुकुम अलैहि अजरन इल्लल मवद्दत फिल कुरबा मैं थोड़े तो कोई सवाल नहीं करता कोई अजर नहीं मंगता नेमता मिलियां अख वालियां जुबान वालियां लस्ता है जिसम दी सोनी जवानी जो कुछ मैं मुहम्मद दा सदका तुहानू मिलिया है इस उत्ते मैं कोई तुहातों सवाल ते अजर मंगता इल्लल मवद्दत फिल कुरबा मगर अपने करीबियां रिश्तेदारां दा प्यार ते मुहब्बत सिर्फ ये मंगना ते ओ मंगन विच मेरा इन्ना घूमना इन्ना फिरना मदाने माशर च घुमा के तेनू लिआंदा है ते फिर साबत कीता है कि इब्राहिम वर्गिया नूं वी मुहम्मद दी लोड़ है मुहम्मद नूं किसे दी लोड़ है बोल बोल खड़के दड़के ना तू जब इत्थे हुजूर फरमा रहे ने कि मेरे प्यारियां दा प्यार मेरे रिश्तेदारां नाल मुहब्बत रखिया जे इहदे विच फायदा हजूर दा नहीं चलिया इंदे विच भी फायदा मुहम्मद दी उम्मत दा ही सी बोल ते सही तेरा मेरा ही भला है किवें हुण दो रिश्तेदार ने जिन्हां नाल मुहब्बत करनी है केड़े एक नसबी एक खानदानी रिश्तेदार नसबी रिश्तेदार प्यो दाद्यों परदाद्यों ताए चाचे एक हुंदे ने सहरी रिश्तेदार जिन्हां नूं कहिंदे ने जिन्हां को ले लिए या जिन्हां को नूं दे दिए अगे मैं की बोलिया पंजाबी दा लफ़्ज़ कुड़माचारी ते कुड़मचारी ये रिश्तेदार ने कुराने मजीद फुरकाने हमीद दे अंदर और मुहम्मद अरबी दा सच्चा फरमाने फरमाया कल क्यामत रोज तवज्जो कल क्यामत रोज फरमाया सारे नसब टुट जाणगे सारियां कुड़मेचारियां टुट जाणगियां सारियां सहरियां रिश्तेदारियां टुट जाणगियां पर मैं मुहम्मद दी ना नसबी रिश्तेदारी टुटनी है ना सहरी रिश्तेदारी टुटनी है हाय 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 इधर देखो सजना ना नसबी ना सहरी कदों तक जब तक कुफर नहीं करेगा कोई काफर नहीं होवेगा जिवें अबू लाब काफर होया टुट गया अबू जाल काफर होया टुट गया इधर देख सजना जिन्ने मेरे आका इनामदार सल्लल्लाहु अलैहि वसल्लम दी गुलामी करनी है सदके जावा हजरत अमीर हमजा हजरत सैयदना अब्बास रजी अल्लाह तआला अन्हु और उन्हां दी औलादां चाचे ने सदके खानदान वाले ने इन्हां दीआं रिश्तेदारियां क्यामत तक टुटनियां ते क्यामत नूं वी नहीं टुटनियां बोलो ते सही आ अगो हुण दूजा रिश्ता रह गया तल्लुकदारी ते खराबत दा ओ सहरी कुड़मेचारी ओ केड़े ने ससुराल वाले ते दमाद बोलो ते सही ना हुण जिन्हां दा प्यार मुहम्मद अरबी मंगया है कि इन्हां नाल करना है ओ केड़े ने हजूर दे चचा हजरत अमीर हमजा रजी अल्लाह तआला नु बोलना पैना सब मजहब ही बड़ा वड्डा मजहब ही अकीदा ही आले सुन्नत व जमात मजहब हक दा
ਜਦੋਂ ਪੂਰੀ ਗੱਲ ਖੁੱਲੇਗੀ ਸਵਾਦ ਤੈਨੂੰ ਫਿਰ ਆਉਣਾ। ਖੜਕੇ ਤੜਕਣਾ ਬੋਲ ਸੁਭਾਨ ਅੱਲਾਹ। ਚਾਚਾ ਮੇਰੇ ਹਮਜ਼ਾ ਰਜ਼ੀ ਅੱਲਾਹ ਤਾਲਾ ਅਨਹੁ ਔਰ ਮੇਰੇ ਆਗੇ ਨਾਮਦਾਰ ਦੇ ਚਾਚਾ ਜਾਨ ਸੈਯਦ ਨਾ ਅੱਬਾਸ ਪਾਕ ਰਜ਼ੀ ਅੱਲਾਹ ਤਾਲਾ ਅਨਹੁ ਔਰ ਉਹਨਾਂ ਦੀ ਔਲਾਦ, ਇਹਨਾਂ ਦਾ ਪਿਆਰ ਹਜ਼ਰਤ ਸੈਯਦ ਨਾ ਸਦੀਕ ਅਕਬਰ ਰਜ਼ੀ ਅੱਲਾਹ ਤਾਲਾ ਅਨਹੁ। ਇਹ ਮਦਨੀ ਦੇ ਸਹੁਰੇ ਨੇ, ਬੋਲਦੇ ਸਹੀ ਨਾ। ਸੈਯਦ ਨਾ ਫਾਰੂਕ ਆਜ਼ਮ ਰਜ਼ੀ ਅੱਲਾਹ ਤਾਲਾ ਨੂੰ ਮਦਨੀ ਦੇ ਸੁਸਰ ਨੇ, ਹਜ਼ਰਤ ਅਬੂ ਸੁਫਿਆਨ ਰਜ਼ੀ ਅੱਲਾਹ ਤਾਲਾ ਨੂੰ ਹਜ਼ੂਰ ਦੇ ਸੁਸਰ ਨੇ, ਹਜ਼ਰਤ ਅਮੀਰ ਮੁਆਵਿਆ ਰਜ਼ੀ ਅੱਲਾਹ ਤਾਲਾ ਨੂੰ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਸਾਲੇ ਪਾਕ ਨੇ, ਸੈਯਦਾ ਖਦੀਜਾਤੁਲ ਕੁਬਰਾ ਹਜ਼ੂਰ ਦੀ ਘਰਵਾਲੀ, ਅੰਮਾ ਆਇਸ਼ਾ ਹਜ਼ੂਰ ਦੀ ਘਰਵਾਲੀ, ਸੈਯਦਾ ਉਮੇ ਹਬੀਬਾ ਹਜ਼ੂਰ ਦੀਆਂ ਘਰਵਾਲੀਆਂ, ਸੈਯਦਾ ਉਮੇ ਸਲਮਾ ਹਜ਼ੂਰ ਦੀ ਘਰਵਾਲੀ, ਯਾਰਾ ਅਜ਼ਵਾਜੇ ਮੁਹਤਾਰਾਤ ਉਮਹਾਤੁਲ ਮੋਮਿਨੀਨ ਹਜ਼ੂਰ ਦੀਆਂ ਘਰਵਾਲੀਆਂ। ਇਧਰ ਦੇਖ ਸੋਹਣੇ ਅੱਬਾਸ, ਹਜ਼ਰਤ ਅਮੀਰ ਹਮਜ਼ਾ, ਹਜ਼ਰਤ ਮੌਲਾ ਅਲੀ ਮੁਸ਼ਕਲ ਕੁਸ਼ਾ, ਹਸਨੋ ਹਸਨੈਨ ਕਰੀਮੈਨ, ਹਾਂਜੀ ਅੰਮਾ ਆਇਸ਼ਾ, ਸੈਯਦਾ ਖਤੂਨੇ ਜੰਨਤ ਹਜ਼ੂਰ ਦੀਆਂ ਸਾਰੀਆਂ ਘਰਵਾਲੀਆਂ, ਹਜ਼ਰਤ ਮੁਆਵਿਆ ਪਾਕ ਉਸਮਾਨ ਦਮਾਦ ਪਾਕ, ਦਮਾਦ ਪਾਕ ਨੇ ਸੈਯਦ ਨਾ ਉਸਮਾਨੇ ਗਨੀ ਮੌਲਾ ਅਲੀ ਦਮਾਦ ਪਾਕ ਨੇ, ਗੌਰ ਫਰਮਾ ਕਸਮ ਖੁਦਾ ਦੀ ਹਜ਼ੂਰ ਦੇ ਨਸਬੀ ਰਿਸ਼ਤੇਦਾਰਾਂ ਨਾਲ ਵੀ ਪਿਆਰ ਫਰਜ਼ ਹੈ, ਹਜ਼ੂਰ ਦੇ ਸਿਹਰੀ ਰਿਸ਼ਤੇਦਾਰਾਂ ਨਾਲ ਪਿਆਰ ਵੀ। ਜਿਹੜਾ ਉਧਰ ਨਹੀਂ ਕਰੇਗਾ ਤਾਂ ਵੀ ਬੇਈਮਾਨ, ਜਿਹੜਾ ਇਧਰ ਨਹੀਂ ਕਰੇਗਾ ਤਾਂ ਵੀ ਬੇਈਮਾਨ। ਕਿਉਂ? ਕੁਰਾਨ ਚ ਆ ਗਿਆ, ਹਜ਼ੂਰ ਦੇ ਫਰਮਾਨ ਚ ਆ ਗਿਆ ਕਿ ਇਹਨਾਂ ਦਾ ਤਾਲਕ ਮੇਰੇ ਨਾਲ ਗਿਆ ਹੈ, ਜੁੜ ਇਹ ਮੇਰੇ ਨੇ ਹੁਣ ਰਿਸ਼ਤੇਦਾਰ, ਕਰਾਬਤਦਾਰ, ਤਾਲੁਕਦਾਰ, ਮੈਂ ਲਈ ਦੇਈ ਲਈ ਦਿੱਤੀ ਬੈਠਾ ਵਾਂ, ਬਲਕਿ ਤੇਰੇ ਮੁਆਸ਼ਰੇ ਵਿੱਚ ਅੱਜ ਗੱਲ ਲਿਆ ਕਿ ਰਿਸ਼ਤੇਦਾਰੀ ਰਹਿ ਹੀ ਉਹਨਾਂ ਨਾਲ ਗਈ ਹੈ ਜਿਹਨਾਂ ਕੋਲ ਲੈ ਲਈਏ ਜਾਂ ਜਿਹਨਾਂ ਨੂੰ ਦੇ ਲਈਏ। ਸੱਚੀ ਬੋਲੀ ਜ਼ਰਾ, ਅਤੇ ਫਿਰ ਆਪਣੇ ਈਮਾਨ ਦੀ ਸਲਾਮਤੀ ਨਾਲ ਜ਼ਰਾ ਮੈਨੂੰ ਦੱਸ ਕਿ ਜਿਹੜੇ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਸੁਸਰਾਲ ਵਾਲੇ ਨੇ, ਹਜ਼ੂਰ ਦੇ ਦਮਾਦ ਨੇ, ਹਜ਼ੂਰ ਦੀਆਂ ਬੀਬੀਆਂ ਪਾਕਾਂ ਨੇ, ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੀ ਆਲ ਪਾ ਕੇ ਤਾਬੇਦਾਰ, ਇਹਨਾਂ ਦਾ ਪਿਆਰ ਮਦਨੀ ਮੰਗ ਕੇ ਦੱਸਿਆ ਏ। ਜਦੋਂ ਇਹਨਾਂ ਸਾਰਿਆਂ ਨਾਲ ਪਿਆਰ ਕਰੇਗਾ, ਨਾ ਤੂੰ ਵਾਹੀ ਰਵੇਂਗਾ, ਨਾ ਤੂੰ ਦਿਓਬੰਦੀ ਰਵੇਂਗਾ, ਨਾ ਸ਼ੀਆ ਰਵੇਂਗਾ, ਤਵੱਜੋ ਨਹੀਂ ਫਰਮਾਈ, ਨਾ ਮਰਜ਼ਈ ਰਵੇਂਗਾ, ਨਾ ਚਕੜਾਲਵੀ, ਨਾ ਨਾਸਬੀ, ਨਾ ਨੈਚਰੀ, ਇੱਕੋ ਹੀ ਮਜ਼ਹਬ ਬਚਦਾ ਹੈ ਜਿਹੜਾ ਸੈਯਦ ਨਾ ਸਦੀਕ ਅਕਬਰ ਤੋਂ ਲੈ ਕੇ ਮੀਆਂ ਸ਼ੇਰ ਰਬਾਨੀ ਤੱਕ ਸਭ ਦੇ ਸਭ ਇਹਨਾਂ ਸਾਰਿਆਂ ਦੇ ਦਰ ਦੇ ਗੁਲਾਮ ਰਹੇ ਨੇ। ਬੋਲ ਨਜ਼ਰ ਦਾ ਖੜਕੇ ਦੜਕੇ ਨਾ ਬੋਲੋ ਸੁਭਾਨ ਅੱਲਾਹ। ਤੁਹਾਨੂੰ ਪਤਾ ਨਹੀਂ ਅਸਲ 'ਚ ਤੁਹਾਡਾ ਸ਼ੋਭਾ ਕੌਣੀ, ਆ ਜਿਹੜੇ ਨਵੇਂ ਦੋਸਤ ਬੈਠੇ ਨੇ ਨਾ, ਅਸੀਂ ਤਾਂ ਐਵੇਂ ਫਸੇ ਫਸਾਏ ਆ ਜਾਂਦੇ ਕਿਸੇ ਵੇਲੇ ਮਹਿਫਲ, ਬਈ ਸਾਡਾ ਕੀ ਤਲ ਲੱਗੇ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਕਸਮ ਖੁਦਾ ਦੀ, ਅਸੀਂ ਖੁਦ ਜਦੋਂ ਇਸ ਦੀਨ ਵਿੱਚ ਆਏ ਹਾਂ, ਸਾਨੂੰ ਨਹੀਂ ਸੀ ਪਤਾ ਹੁੰਦਾ ਕਿ ਫਾਰੂਕ ਆਜ਼ਮ ਕੌਣ ਨੇ, ਅਤੇ ਸਦੀਕ ਅਕਬਰ ਸਰਕਾਰ ਕੌਣ ਨੇ, ਅਤੇ ਮੌਲਾ ਅਲੀ ਕੌਣ ਨੇ, ਅਤੇ ਜਨਾਬ ਜੀ ਇਹ ਸੈਯਦਨਾ ਸੁਲਮਾਨ ਫਾਰਸੀ ਕੌਣ ਨੇ, ਅਤੇ ਹਸਨੈਨ ਕਰੀਮ ਬੈਣ ਦੀ ਸ਼ਾਨ ਕੀ ਹੈ, ਸੈਯਦਾ ਖਤੂਨ ਜੰਨਤ ਦਾ ਮਕਾਮ ਕੀ ਹੈ, ਸੈਯਦ ਆਇਸ਼ਾ, ਪਤਾ ਹੀ ਕੋਈ ਨਹੀਂ ਸੀ। ਕਿਉਂ? ਜਦੋਂ ਦੁਨੀਆ ਮੁਰਦਾਰ ਦੇ ਕੰਮਾਂ ਵਿੱਚ ਦੁਨੀਆ ਆਪਣੇ ਆਪ ਨੂੰ ਕਾਲੀਓ ਚਿੱਟੀ ਕਰ ਬੈਠੀ ਹੋਵੇ ਡੰਗਰਾਂ ਨਾਲ, ਉਹਨੂੰ ਕੀ ਪਤਾ ਹਜ਼ੂਰ ਦੇ ਤਾਬੇਦਾਰ ਅਤੇ ਹਜ਼ੂਰ ਦੇ ਗੁਲਾਮਾਂ ਦੀ ਸ਼ਾਨ ਕੀ ਹੈ। ਕਸਮ ਖੁਦਾ ਦੀ, ਉਹ ਜਿੰਨਾਂ ਦੀ ਸ਼ਾਨ ਅਤੇ ਜਿੰਨਾਂ ਨਾਲ ਪਿਆਰ ਕਰਨ ਦਾ ਅੱਲਾ ਫਰਮਾਵੇ ਅਤੇ ਅੱਲਾ ਦਾ ਮਹਬੂਬ ਫਰਮਾਵੇ, ਉਹਨਾਂ ਨੂੰ ਕੋਈ ਕੁੱਤਾ ਭੌਂਕੇ, ਉਹ ਖੁਦਾ ਦਾ ਵੀ ਮੁਨਕਰੇ, ਕੁਰਾਨ ਦਾ ਵੀ ਮੁਨਕਰੇ, ਮੇਰੇ ਮੁਹੰਮਦ ਦੇ ਫਰਮਾਨ ਦਾ ਵੀ ਮੁਨਕਰੇ, ਤਾਂ ਕਰਕੇ ਚੱਲਿਆ ਸੁਨੀਆਂ ਅਤੇ ਅੱਲਾ ਦਾ ਫਜ਼ਲ ਏ। ਤੈਨੂੰ ਅਕੀਦਾ ਮਿਲਿਆ ਸੋਹਣੇ ਆਦਮ ਵਾਲਾ, ਕਿਹੜਾ? ਸੈਯਦ ਆਦਮ ਅਲੈਹ ਸਲਾਮ ਵਾਲਾ, ਤੇ ਫਰਿਸ਼ਤਿਆਂ ਵਾਲਾ, ਤੇ ਜਦੋਂ ਰੱਬ ਫਰਮਾਇਆ ਸੀ ਉਹ ਫਰਿਸ਼ਤਿਓ ਸਾਡੇ ਆਦਮ ਨੂੰ ਸਜਦਾ ਕਰੋ, ਸਾਰੇ ਸਜਦੇ ਚ ਡਿੱਗ ਪਏ ਇਲਾ ਇਬਲੀਸ, ਮਗਰ ਇਬਲੀਸ ਆਕੜ ਗਿਆ, ਕਹਿਣ ਲੱਗਾ ਅੱਲਾ ਸਜਦਾ ਤੇ ਮੈਂ ਤੈਨੂੰ ਹੀ ਕਰਨਾ ਹੈ, ਮੈਂ ਤੈਨੂੰ ਨਹੀਂ ਕਰਦਾ, ਇਹ ਆਦਨਾ ਹੈ, ਮੈਂ ਆਲਾ ਵਾਂ, ਸਜਦਾ ਤੇਰੇ ਲਾਇਕ ਹੈ, ਮੈਂ ਨਹੀਂ ਕਰਦਾ। ਗੱਲ ਸਮਝੀਆ ਮੇਰਿਆ ਚੱਲਿਆ? ਤੇ ਜਿਹੜੇ ਸੁੰਨੀ ਸਨ ਫਰਿਸ਼ਤੇ, ਉਹਨਾਂ ਆਖਿਆ ਸੋਹਣਿਆ ਰੱਬਾ, ਕਰਾਉਣ ਵਾਲਾ ਤੂੰ ਏ, ਫਰਮਾਉਣ ਵਾਲਾ ਤੂੰ ਏ, ਭਾਵੇਂ ਬੁੱਤ ਨੂੰ ਕਹਿ ਅਸੀਂ ਉਹਦੇ ਅੱਗੇ ਝੁੱਕ ਜਾਣਾ, ਅਸੀਂ ਬੁੱਤ ਨਹੀਂ ਵੇਖਣਾ, ਅਸਾਂ ਤੇਰਾ ਹੁਕਮ ਵੇਖਣਾ, ਤੇਰੀ ਰਜ਼ਾ ਵੇਖਣੀ ਏ।
ਤਾਂ ਕਰਕੇ ਸੁਣੀਆਂ ਤੈਨੂੰ ਲੱਖ ਲੱਖ ਮੁਬਾਰਕਾਂ। ਖੁਦਾ ਰਸੂਲ ਨੇ ਜਿਸ ਜਿਹੜੀ ਖੁਸ਼ੀ ਫਰਮਾਈ ਏ, ਖੁਸ਼ੀ ਜ਼ਹਿਰ ਫਰਮਾਈ ਏ ਕਿ ਸਾਡੀ ਇਹਦੇ ਵਿੱਚ ਰਜ਼ਾ ਏ ਕਿ ਮੁਹੰਮਦ ਦੇ ਕਰੀਬੀਆਂ ਨਾਲ ਪਿਆਰ ਕਰਿਆ ਜੇ। ਬੋਲ ਤੇ ਸਹੀ ਨਾ, ਉਹ ਕਰੀਬੀ ਕੌਣ ਨੇ? ਹਜ਼ੂਰ ਦਾ ਦਾਦਕਾ ਖਾਨਦਾਨ, ਹਜ਼ੂਰ ਦਾ ਆਪਣਾ ਖਾਨਦਾਨ। ਮੌਲਾ ਅਲੀ ਮੁਸ਼ਕਲ ਖੁਸ਼ਾ ਸੈਯਦ ਦਾ ਖਤੂਨ ਨੇ ਜੰਨਤ ਬਾਰੇ ਮਦਨੀ ਫਰਮਾਇਆ, ਲੋਕਾਂ ਦੇ ਨਸਬ, ਲੋਕਾਂ ਦੇ ਨਸਬ ਪੁੱਤਰਾਂ ਤੋਂ ਸ਼ੁਰੂ ਹੁੰਦੇ ਨੇ। ਮੈਂ ਮੁਹੰਮਦ ਦਾ ਨਸਬ ਮੇਰੀਆਂ ਧੀਆਂ ਤੋਂ ਸ਼ੁਰੂ ਹੁੰਦਾ। ਬੋਲ ਤੇ ਸਹੀ, ਲੋਕਾਂ ਦੇ ਨਸਬ ਕਿੱਥੋਂ ਸ਼ੁਰੂ ਹੁੰਦੇ ਨੇ? ਉਹ ਪੋਤਰੇ ਪੁੱਤਰਾਂ ਦੇ ਪੁੱਤਰ ਉੱਥੋਂ ਸ਼ੁਰੂ ਹੁੰਦਾ। ਤੇ ਮੁਹੰਮਦ ਅਰਬੀ ਦਾ ਨਸਬ, ਬੋਲੋ ਤੇ ਸਹੀ ਨਾ, ਬੇਟੀਆਂ ਪਾਕਾਂ ਤੋਂ ਮੇਰਿਆ ਸੋਹਣਿਆ। ਹਜ਼ੂਰ ਦੇ ਆਪਣੇ ਰਿਸ਼ਤੇਦਾਰ, ਆਪਣੇ ਨਵਾਸੇ ਹਸਨੈਨ ਕਰੀਮੈਨ, ਤੇ ਹਜ਼ੂਰ ਦੇ ਕੁੜਮਾਚਾਰੀ ਰਿਸ਼ਤੇਦਾਰ, ਸਸੁਰਾਲ ਵਾਲੇ, ਦਮਾਦ ਵਾਲੇ। ਸਦਕੇ ਜਾਵਾਂ, ਇਹਨਾਂ ਸਾਰਿਆਂ ਨਾਲ ਪਿਆਰ। ਕੁਰਾਨ ਸਿਖਾਵੇ, ਹਜ਼ੂਰ ਦਾ ਫਰਮਾਨ ਦੱਸੇ, ਹੋਰ ਜਿਹੜਾ ਇਹਨਾਂ ਇੱਕ ਤੋਂ ਵੀ ਵੇਰੇ, ਉਹਦਾ ਮੁਹੰਮਦ ਅਰਬੀ ਦੇ ਗੁਲਾਮਾਂ ਨਾਲ ਤਾਲਕ ਹੋ ਸਕਦਾ ਨਹੀਂ। ਕਿਉਂ? ਉਹ ਤੇ ਕੁਰਾਨ ਦਾ ਮੁਨਕਰ ਬਣ ਗਿਆ, ਉਹ ਤੇ ਮਦਨੀ ਲਜਪਾਲ ਦੇ ਫਰਮਾਨ ਦਾ ਮੁਨਕਰ ਬਣ ਗਿਆ। ਇੱਧਰ ਦੇ ਕਸਮ ਖੁਦਾ ਦੀ ਕਰਕੇ ਨਾ, ਅਸੀਂ ਜੱਗ ਨੇ ਅੱਜ ਮੰਡੀਆਂ ਪਾਈਆਂ ਨੇ, ਔਰ ਪੁਆਈਆਂ ਪਈਆਂ ਕਿੱਥੋਂ ਨੇ? ਪਈਆਂ ਉਹਨਾਂ ਜ਼ਾਲਮਾਂ ਕਾਲੇ ਦਿਲਾਂ ਵਾਲੇ ਪਾਸੋਂ, ਅੰਗਰੇਜ਼ ਯਹੂਦੀ ਦੀ ਨੌਸਤ ਲਾਨਤ ਨੇ ਇਸ ਉਮਤ ਨੂੰ ਤਫਰਕਿਆਂ 'ਚ ਵੰਡ ਕੇ ਰੱਖ ਛੱਡਿਆ। ਆਪਣੇ ਆਪਣੇ ਕੋਈ ਬਲੀ ਆਉਂਦਾ, ਮੈਂ ਚਿਸ਼ਤੀਆਂ ਅਤੇ ਕਾਦਰੀਆਂ ਨੂੰ ਨਹੀਂ ਮੰਨਦਾ, ਕਾਦਰੀ ਅਤੇ ਸੋਰ ਵਰਦੀਆਂ ਨਹੀਂ ਮੰਨਦਾ, ਸੋਰ ਵਰਦੀ ਅਤੇ ਜਨਾਬ ਦੀ ਨਕਸ਼ਬੰਦੀਆਂ ਪਿੱਛੇ ਨਹੀਂ ਚੱਲਦਾ। ਅੱਜ ਕੱਲ੍ਹ ਇਵੇਂ ਸੌੜੇ ਭਾਂਡੇ ਬਣ ਗਏ ਨੇ ਇਸ ਕੌਮ ਦੇ। ਜੇ ਮਾਲਕੀ ਕਿਉਂਦਾ, ਮੈਂ ਇਮਾਮ ਮੁਹੰਮਦ ਮੁਹੰਮਦ ਬਿਨ ਪਿੱਛੇ ਨਹੀਂ ਚੱਲਦਾ। ਜੇ ਕੋਈ ਸ਼ਾਫੀ ਉਹ ਕਹਿੰਦਾ ਮੈਂ ਇਮਾਮ ਆਜ਼ਮ ਅਬੂ ਹਨੀਫਾ ਪਿੱਛੇ ਨਹੀਂ ਚੱਲਦਾ। ਇੰਜ ਤਫਰਕੇ ਪਾ ਕੇ ਸੌੜੇ ਭਾਂਡੇ। ਕੋਈ ਆਂਦਾ ਮੈਂ ਆਲ ਦਾ ਗੁਲਾਮ ਆ, ਸਾਹਬਾਂ ਨੂੰ ਨਹੀਂ ਮੰਨਦਾ। ਕੋਈ ਆਂਦਾ ਮੈਂ ਸਾਹਬਾਂ ਦਾ ਗੁਲਾਮ ਆ, ਆਲ ਨੂੰ ਨਹੀਂ ਮੰਨਦਾ। ਕੋਈ ਵਲੀਆਂ ਦਾ ਇਨਕਾਰ ਕੀਤੀ ਬੈਠਾ। ਐਸੀ ਲਾਨਤ ਪੈ ਗਈ ਉਸ ਯਹੂਦੀ ਦੀ ਨੌਸਤ ਤੇ ਲਾਨਤ ਦੀ ਵਜ੍ਹਾ ਨਾਲ। ਕਸਮ ਖੁਦਾ ਦੀ ਕਰ ਗਿਆ ਨਾ, ਮੋਮਿਨ ਸੌੜੇ ਭਾਂਡੇ ਵਾਲਾ ਨਹੀਂ ਹੁੰਦਾ। ਓਏ ਖੈਰ, ਮੋਮਿਨ ਕਿਸੇ ਜੁਲਾਏ ਵਿੱਚ ਵੇਖ ਲਵੇ ਤੇ ਉਹਦੀ ਬਰਾਦਰੀ ਨਹੀਂ ਵੇਖ ਦਵਾਂਦਾ, ਵੇਖ ਤੇ ਸਹੀ ਦਿਲ ਵਿੱਚ ਤੇ ਰੱਬ ਵੱਸ ਜਾਏਗਾ। ਆ ਬੋਲੋ ਤੇ ਸਹੀ ਆ ਮੇਰਿਆ ਵੀਰਾ। ਇੱਧਰ ਦੇ ਕਸਮ ਖੁਦਾ ਦੀ, ਸੌੜੀ ਸੌੜੇ ਭਾਂਡੇ ਤੇ ਕਮ ਜ਼ਰਫੀ ਇਸ ਉਮਤ ਵਿੱਚ ਉਸ ਯਹੂਦੀ ਲਾਂਤੀ ਤਾਲੀਮ ਦੀ ਨੌਸਤ ਦੀ ਵਜ੍ਹਾ ਨਾਲ ਆਈ। ਤੇ ਜਦੋਂ ਮੁਹੰਮਦ ਅਰਬੀ ਦਾ ਦੀਨ ਠਾਠਾ ਮਾਰਦਾ ਸੀ, ਇਹ ਲੋਕ ਨਸਬ ਨਹੀਂ ਸਨ ਵੇਖਦੇ, ਕਸਬ ਵੇਖਦੇ ਸਨ ਕਿ ਕਸਬ ਸੋਹਣਾ ਕਿਹੜਾ ਕਰ ਗਿਆ। ਜਿਹੜਾ ਵੀ ਕਰ ਗਿਆ, ਲੈਣਾ ਤੇ ਰੱਬ ਨੂੰ ਏਨਾ, ਲੈਣੀ ਤੇ ਮੁਹੰਮਦ ਮੁਹੰਮਦ ਅਰਬੀ ਦੀ ਏ। ਜੁਲਾਏ ਦੇ ਬੂਬੇ ਤੇ ਲੱਭ ਜਾਵੇ ਤੇ ਬਿਸਮਿਲਾ, ਹਾਂਜੀ ਮਸੱਲੀ ਦੇ ਬੂਬੇ ਤੇ ਲੱਭ ਜਾਵੇ ਬਿਸਮਿਲਾ, ਚੌਧਰੀ ਦੇ ਬੂਬੇ ਤੇ ਲੱਭ ਜਾਵੇ ਬਿਸਮਿਲਾ, ਅਰਾਈ ਦੇ ਬੂਬੇ ਤੇ ਲੱਭ ਜਾਵੇ ਬਿਸਮਿਲਾ, ਕਿਸੇ ਦੇ ਬੂਬੇ ਤੇ ਲੱਭ ਜਾਵੇ ਜਿੰਨੇ ਮੁਹੰਮਦ ਦਾ ਕਲਮਾ ਪੜ੍ਹ ਲਿਆ, ਦਿਲ ਵਿੱਚ ਯਾਰ ਨੂੰ ਵਸਾ ਲਿਆ, ਕੁਰਾਨ ਤੇ ਅਮਲ ਕਰ ਬੈਠਾ, ਅਲਹਮ ਤੋਂ ਲੈ ਕੇ ਬੰਨਾਸ ਤੱਕ ਹਜ਼ੂਰ ਦੇ ਫਰਮਾਨੇ ਵਾਲੀ ਸ਼ਾਨ ਨੂੰ ਦਿਲ ਜਾਨ ਨਾਲ ਮੰਨ ਬੈਠਾ। ਕਸਮ ਖੁਦਾ ਦੀ ਕਰ ਕਹਿਣਾ, ਲੋਕ ਆਉਂਦੇ ਸਨ, ਓਏ ਅਸਾਂ ਇਹਨੂੰ ਨਹੀਂ ਵੇਖਣਾ, ਇਹਨੂੰ ਨਹੀਂ ਵੇਖਣਾ। ਕੀ ਕਹਿੰਦੇ ਨੇ? ਸਾਨੂੰ ਤੇਰੇ ਵਿੱਚ ਸਾਡਾ ਯਾਰ ਦਿਸਦਾ, ਕਿਵੇਂ ਪੀਰ ਭੁੱਲੇ ਸ਼ਾਹ ਸਰਕਾਰ ਦਾ ਕਲਾਮ ਹੈ, ਸਾਨੂੰ ਤੇਰੇ ਵਿੱਚ ਤੇ ਸਾਡਾ ਯਾਰ ਦਿਸਦਾ ਹੈ, ਤੈਨੂੰ ਵੇਖਾਂ ਜਾਂ ਮਹਿਬੂਬ ਨੂੰ ਵੇਖਾਂ? ਤਾਂ ਕਰਕੇ ਕਸਮ ਖੁਦਾ ਦੀ ਕਰਕੇ ਨਾ, ਫਰਿਸ਼ਤਿਆਂ ਨੇ ਇਸੇ ਨੁਕਤੇ ਤੇ ਇੱਜ਼ਤ ਪਾਈ, ਅੱਜ ਇਹ ਉਮਤ ਮੁਸਤਫਾ ਉਸੇ ਇਬਲੀਸ ਵਾਲਾ ਆਕੜ ਤੇ ਜਨਾਬ ਦੀ ਜਹਾਲਤ ਤੇ ਉਹ ਤਕੱਬਰ ਤੇ ਵਡਿਆਈ ਲੈ ਕੇ ਅੱਜ ਉਮਤ ਜ਼ਲੀਲ ਹੋ ਗਈ। ਚੱਲਿਆ ਜੇ ਮਜ਼ਹਬ ਲੈਣਾ ਹੀ ਤੇ ਫਰਿਸ਼ਤਿਆਂ ਤੋਂ ਲੈ, ਜਿਵੇਂ ਸੈਯਦਨਾ ਆਦਮ ਦੇ ਫਰਿਸ਼ਤੇ ਆਦਮ ਨੂੰ ਸਜਦਾ ਕਰਕੇ ਉਹਨਾਂ ਇਨਾਮ ਯਾਫਤਾ ਹੋ ਗਏ ਸਨ। ਇਧਰ ਦੇਖੋ ਸਜਣਾ, ਆਖਰੀ ਲਮਹਾਤ, ਗਰਮੀ ਦਾ ਅਹਿਸਾਸ, ਤੇਰੀ ਤਵੱਜੋ ਕੋਈ ਨਹੀਂ, ਕਿਉਂ? ਇਲਮ ਜੋ ਕੋਈ ਨਹੀਂ, ਇਲਮ ਜੋ ਕੋਈ ਨਹੀਂ, ਸਵਾਦ ਲੈਣ ਵਾਸਤੇ ਗੱਲ ਨੂੰ ਸਮਝਣਾ ਬੜਾ ਬੜਾ ਜ਼ਰੂਰੀ ਹੁੰਦਾ ਹੈ। ਜਿਹਦੇ ਨਾਲ ਬਿਆਨ ਕਰਾਂ ਉਹ ਅੱਗੋਂ ਸਮਝਣ ਵਾਲਾ ਹੋਵੇ। ਹਾਲਾਤ
قوم دا دل کنجران لگے گانے بجانا لگے ایتھے خسرا کو نچے کنجر نچے تے قسم خدا دی بڈے وی اندے واہ واہ سواد آ گئی ذرا پھر ٹھمکا لائی پھر ذرا اکھاں نوں دوڑا سنائی پھر ذرا کنجرا ذرا اونچی آواز نال بول او جیڑی قوم دا دل کنجران لگے ٹی وی نال لگے بغیر تین لگے سود نال لگے حرام نال لگے شراب نال لگے ہر بغیر تھی بے حیائی پسند کرے اس قوم ساڈی دے دل وچ کی خدا رسول تے قران دا پیار ہونا ہے کی آل بیت صحابہ دی محبت دی گل کریے کی اللہ دے پاک ولیاں دی گل کریے او چھلیا اینیا محنت چشتی صاحب فرما گئے پر کھوتی ساڈی اوتھے دی اوتھے کیویں میں سر کو پاواں ایڈا سنجیدہ موضوع تے ایڈی سنجیدہ گل میں تانوں کیویں تہاڈے کھاتے چ باواں میں تے نہیں با سکدا میں کمزور ہاں جدوں دل بند ہون قران مجید فرقان حمید دے اندر آندا ہے کہ جنہاں تے اللہ دا فضل نہ ہوئے جنہاں تے اللہ دا فضل نہ ہوئے جویں بندے نوں بندہ پوڑی تو تھلے اوتھاں چڑھاوے او اتھوں زور لاوے فرمائے ایویں اون دے کھاتے چ گل نہیں بہنی کیوں او اتھوں تھلے نوں مردا توں اوناں گلوں دے سینے چ بڑنا ہوندا نہیں بڑ سکدی تے جن تے اللہ دا فضل ہو جائے فرمایا اون دے سینے چ اللہ ہوندا سینہ کھول دیندا ہے کشادہ کر چھڈدا ہے اوندا مولوی صاحبہ ٹھیک ہے میرے کول علم نہیں لیکن میرے کول او دل تے ہے نا جن دے چ فرق کر لواں کہ گل صحیح کیڑی ہے تے غلط کیڑی ہے بولو تو صحیح ہو میرے او بند ہو گئے نے یہودی کتے نے بیڑا گھر کر چھڈیا تہاڈا غور فرما میرے امیرا پھر قرآن دے الفاظ تے غور فرما کل محبوبہ فرما دے لا اسالکم نہیں سوال کردا اجرا جو تانوں دتا علیہ اجرا جو تانوں دتا ہے جو کچھ ملے ہی نعمتاں ملی ہیں دنیا جان دیاں میں نہیں سوال کردا نہیں میں تو کچھ مانگدا الا المودت فی القربا لیکن اپنے دا پیار اپنے رشتہ داراں دی محبت ہن رشتہ دار دو نے گل سمجھ لو مسئلہ تے سمجھ لو نا پاویں سادے نال سادگی نال سمجھ لو رشتہ دار دو نے کنے رشتے داریاں دو نے تیریاں بھی دو نے میریاں بھی دو نے سجنا دیا بھی دو نے دشمنوں دیا بھی دو نے اپنے دیا بھی دو نے پرایاں دیا بھی دو نے نبیاں دیا بھی دو نے صحابہ دیا بھی دو نے اہل بیت دیا بھی دو نے اللہ دے ولیاں دیا بھی ایک نسبی ایک کڑماچاری ہن حضرت غوث پاک میراں ورگے لجپال نے بھی تھی بھی آئی ہے کہ نہیں بھی آئی بول تے صحیح نا وہ تیاں پتراں دے کرنے کہ نہیں کرتے اپنے ویاہ کرنے کہ نہیں بول تے صحیح نا مر دو رشتے داریاں ہو گئیاں کنیاں ایک نسبی جڑی سانو پیو والوں ملی خونی چاچے دادکے نانکے دادکے نانکے بھی کہہ لو انہوں نسبی رشتے ایک رشتے داری ہوندی ہے کسے نال رشتے داری لانا کسے کول بیٹی رشتہ لے لینا یا اپنی بیٹی کسے نو دے لینا انہوں عربی وچ کی کہندے نے سحر سین ہے موٹی اور رے سحر اے رشتے داری کڑمے چاریاں دی اے دو رشتے داریاں نے سب دیاں تے خدا وعدہ لا شریک مولا نے اپنے محبوب نو فرما محبوبہ کل فرما دے اے تیریاں دوویں رشتے داریاں نال کرن پیار ہائے ہائے بولتے صحیح نا جن نے حضرت معاویہ معاویہ پاک نو تسی نہیں جان دے تو اڈا تعارف ہی نہیں سنیا نہیں علم نہیں حضرت معاویہ او نے جنہ مولا حسن نال صلح کر کے 40 سال محمد دے دین دی حکومت فرمائی اج ایتھے تو میں ساہ لیندے پے نا کلالاں نا خوہ تے آ سارا لاہور تے سارا پاکستان اے حضرت معاویہ فتح فرمایا بول تے صحیح نا اج کل سکولی آکڑ دے نے نام مراد آدھے ویکو جی 14 اگست آزادی مناؤن ڈیا جی ساڈیاں محنتاں نے تے بابے جناح دیاں محنتاں نے تہانوں آزادی لبھی میں کہ شرم کر نام مراد آ وہ جدوں تے تساں آزادی دتی اس امت دے ساہ لینے مشکل ہو گئے نے آزادی مسٹر جناح نے نہیں دتی آزادی سانو حضرت معاویہ نے لے کے دتی سی اور ایک گٹھ دا پاکستان نہیں پورا ہندوستان تینو آزاد کر کے دے گئے سن بولتے صحیح نہ پوری دنیا تینو آزاد کر کے دے گئے سن تو اندازہ لا 65 لاکھ مربع میل حضرت فاروق اعظم بارے کی کہنے ہیں کہ آپ نے ادھی دنیا تے بادشاہی کی تھی کنی ادھی دنیا تے ادھی دنیا کنی سی 22 لاکھ مربع میل 22 لاکھ مربع میل نو اسی کی کہنے ہیں ادھی دنیا تے حضرت معاویہ نے 65 لاکھ مربع میل 22 تے 22 44 بولی ذرا تے 44 تے 22 66 بولو تے جنہ
پوری دنیا ہی فتح کر لی. بولتے صحیح نا. انہوں کا نام معاویہ ہے. انہوں کا نام کی ہے؟ سیدنا معاویہ تے محمد عربی دے سالے پاک نے. حضرت سیدہ ام حبیبہ حضور دی گھر والی تے حضرت معاویہ پاک دیا مشیرہ تے بہن نے. اے اوہی بی بی پاک نے. میرے آقا نامدار صلی اللہ علیہ وسلم مدنی دے گھر آئے, اپنی بیٹی پاک دے گھر آئے. آقا نامدار صلی اللہ علیہ وسلم آپ دے گھر وچ, حضرت سیدہ ام حبیبہ دے گھر وچ حضرت ابو سفیان آئے. حضرت ابو سفیان حضرت ام حبیبہ پاک دے ابا جان سن. مولا علی حضرت معاویہ پاک دے باپ سن. میرے آقا نامدار دے سسر پاک سن. تی دے گھر باپ آیا ہے, مدنی دا بستر پاک بچھیا ہویا سی. ادھر دیکھ باپ محمد عربی دے بستر تے بہ گئے. حضرت ام حبیبہ پاک نے تھلیوں بستر پیو دیوں کھچ لیا. باپ فرماؤدا ہے پیو تھلو بسترا کھچ لے. حضرت ام حبیبہ فرماندیاں نے اے کدو آئے سن؟ جدو حضرت ابو سفیان نے کلمہ نہیں سی پڑھیا. اس دور وچ آئے سن حضور دے گھر وچ. حضرت ام حبیبہ نے پیو تھلو بسترا کھچ لیا. عرض کر فرماندے نے نی بیٹی ایک ہی کیتا ہی پیو تھلو بستر ہی کھچ لے. آپ فرمادیاں نے اے ابا تو ابا ضرور ہے, اے پاک بستر محمد عربی دا تو پلید ہے, بستر پا کے بیٹھ نہیں سکنا. او لجپالا اے مبارک زوجہ محترمہ حضور لجپال دی, اے حضرت ابو سفیان لجپال دی بیٹی سی, حضرت معاویہ دی ہمشیرہ تے بھین سی. ایدہ مطلب ہویا بھی ایڈا قریبی رشتہ حضور نال امیہ خاندان دا. بولو تے صحیح. حضرت معاویہ دا, حضرت ابو سفیان دا, حضرت صدیق اکبر دا, حضرت فاروق اعظم دا, پاک عثمان غنی دا. جا کتاباں پڑھ. شیعہ دی نہ سونے صدیق نال بن دی, نہ سونے فاروق نال بن دی, نہ سیدنا عثمان غنی نال بن دی, نہ حضرت ابو سفیان نال بن دی, نہ حضرت معاویہ نال بن دی, تے ہون تے حضرت حسن پاک نال بھی نہیں بن دی. کیوں؟ حضرت معاویہ پاک نال صلح کر لئی سی, لہذا اونا کتے حضرت حسن پاک نال بھی بغض رکھ لیا. نہ اما عائشہ نو من دے نے, گالا کر دے نے کتے جنہ دی پاکی واسطے اللہ نے پوری سورہ نور اتار چھڈی. قرآن پورا سورہ نور پوری نازل ہوئی. حضور دی زوجہ حضور دی محبوبہ انہاں نوں پونک دے نے. گل سمجھی میرے سونیا؟ تے قرآن فرمایا او میں تواتھوں کچھ نہیں جے منگدا, میرے صدیق نال پیار کریا جی, میرے فاروق نال پیار کریا جی, میرے عثمان نال پیار کریا جی, میرے ابو سفیان نال پیار کریا جی, میرے معاویہ نال پیار کریا جی, میری عائشہ دا ادب کریا جی, میری سیدہ خدیجہ دا ادب کریا جی, مولا علی نال محبت کریا جی, حسنین کریم نال پیار کریا جی. یہ کنے بیان کیتا؟ اللہ دے قرآن نے. بولو تو صحیح. اور ادھر دیکھی سونے نور حسن بابا نور حسن سید نور حسن کیلے والے جانتے جی یہ بابا ہے جڑا میاں شیر ربانی لجپال دا خلیفہ ہے. یہ شیعہ سن. کی سن؟ شیعہ سن. تے حضرت میاں شیر محمد شرقپوری لجپال نال مناظرہ واسطے آئے, بہ گئے آمنے سامنے. آپ نے فرمایا ہاں جی شاہ جی کیویں آئے ہو؟ آخر حضور مناظرہ کرنے. آپ نے فرمایا بھی کوئی عالم لبو, اساں دیسی درویش لوگ ہاں, ساڈے نال مناظرے کا دے, کوئی مولوی لبو مناظرہ کرو. کہ نہیں حضور مناظرہ کرنا ہے. پھر فرمایا بھی کوئی مولوی لبو, کہ نہیں مناظرہ کرنا ہے. آپ نے فرمایا اچھا شاہ جی پھر شروع کرو. شاہ جی چپ. فرمایا شاہ جی بولتے نہیں جی. شاہ جی چپ. پھر فرمایا شاہ جی کو گل کرو, مناظرہ شروع کرو. شاہ راندی بولتی بند. عرض کر دینے حضور بولاں کی, سینے میں علم ریا ہی نہیں. آپ نے فرمایا شاہ جی
ਉਹ ਇਲਮ ਨਹੀਂ ਹੁੰਦਾ ਜਿਹੜਾ ਸੀਨੇ ਵਿੱਚ ਡਾਢਾ ਸਾਹਮਣੇ ਹੋਵੇ ਤੇ ਸੀਨੇ ਚੋਂ ਨਿਕਲ ਜਾਏ। ਆਓ ਹੁਣ ਅਸੀਂ ਤੁਹਾਨੂੰ ਇਲਮ ਦੇਈਏ, ਬੋਲ ਤੇ ਸਹੀ ਨਾ। ਮੀਆਂ ਸ਼ੇਰ ਰਬਾਨੀ ਸੀਨੇ ਲਾਇਆ ਕੈਲਿਆਂ ਵਾਲੇ ਸਰਕਾਰ ਨੂੰ ਅੱਲਾਹ ਦਾ ਵਲੀ ਚ ਬਣਾਇਆ। ਉਹਨਾਂ ਦੇ ਪੁੱਤਰ ਸਨ ਸੈਯਦ ਬਾਕਰ ਅਲੀ ਸ਼ਾਹ ਸਾਹਿਬ। ਤਵੱਜੋ, ਆਪ ਆਪਣੀ ਕਿਤਾਬ ਵਿੱਚ ਲਿਖਦੇ ਨੇ, ਮੇਰੇ ਦਿਲ ਵਿੱਚ ਹਜ਼ਰਤ ਮੁਆਵਿਆ ਬਾਰੇ ਬੋਗਜ਼ ਆਇਆ, ਹਸਦ ਆਇਆ, ਬੋਗਜ਼ ਆਇਆ, ਕੀਨਾ ਆਇਆ। ਫਰਮਾਉਂਦੇ ਨੇ ਜਾ ਬੋਗਜ਼ ਆਇਆ, ਜੋ ਮੇਰੇ ਸੀਨੇ ਵਿੱਚ ਅੱਲਾ ਦਾ ਨੂਰ ਸੀ ਖਤਮ ਹੋ ਗਿਆ, ਐਵੇਂ ਵੇਲਾ ਹੋ ਗਿਆ, ਖਾਲੀ ਭਾਂਡਾ ਸੀਨਾ ਬਣ ਗਿਆ। ਅੱਲਾ ਦਾ ਨੂਰ ਸੀਨੇ ਵਿੱਚ ਹੁੰਦਾ ਜਿਹਨੂੰ ਮਿਲ ਜਾਵੇ ਕਤਰਾ। ਅਸੀਂ ਤੇ ਇਸ ਤੋਂ ਮਿਲਨੇ ਆ, ਅਸੀਂ ਜਿਸਮ ਦੀ ਪੂਜਾ ਪਾਠ ਕਰਨ ਵਾਲੇ ਆ, ਅਸੀਂ ਆਪਣੇ ਜਿਸਮਾਂ ਦੀ ਨਮੂਦੋ ਨਮਾਇਸ਼ ਕਰਨ ਵਾਲੇ ਆ, ਅਸੀਂ ਬਦਾਮ ਦੀਆਂ ਗਿਰੀਆਂ ਖਾਈਏ, ਘਿਓ ਪੀਏ, ਕਿੰਨਾ ਰਾਬ ਜੀ ਇਹ ਦੁਨੀਆਂ ਦੀ ਲਸਤਾਂ ਖਾਂਦੇ ਆ ਤਗੜੀ ਜਿਸਮ ਕਰਨ ਵਾਸਤੇ। ਸਦਕੇ ਜਾਵਾਂ ਮੁਹੰਮਦ ਦੇ ਗੁਲਾਮ, ਜਦੋਂ ਵੀ ਆਪਣੀ ਚੀਜ਼ ਨੂੰ ਤਗੜਾ ਕਰਦੇ ਸਨ ਉਹ ਰੂਹ ਨੂੰ ਤਗੜਾ ਕਰਦੇ ਸਨ। ਕਿਉਂ? ਜਦੋਂ ਰੂਹ ਤਗੜੀ ਹੋ ਜਾਵੇ ਫਿਰ ਜਿਸਮ ਨੂੰ ਲੈ ਜਾਂਦੀ, ਜਿਸਮਾਂ ਨੂੰ ਸਹਿਰਾ ਕਰਾਉਂਦੀ ਏ। ਤਾਂ ਕਰਕੇ ਆਖੇ ਨਾਮਦਾਰ ਸੱਲੱਲਾ ਅਲੈਹ ਸੱਲਮ ਦੀ ਰੂਹ ਮੁਬਾਰਕ ਸਾਰਿਆਂ ਤੋਂ ਤਗੜੀ ਸੀ। ਜਿਸਮ ਪਾਕ ਨੂੰ ਲੈ ਗਈ ਅਰਸ਼ੇ ਬੁਅੱਲਾ, ਅਰਸ਼ੇ ਬੁਅੱਲਾ ਤਵੀਉ ਤਾਂ ਜਾ ਰੱਬ ਦੀ ਜ਼ਿਆਰਤ ਕਰਵਾਈ। ਉਹ ਜਿੰਨਾ ਰੂਹ ਨੂੰ ਤਗੜਾ ਕੀਤਾ ਆਈ, ਉਹਨਾਂ ਅੱਗੇ ਦੁਨੀਆਂ ਦਾ ਕੋਈ ਜਿਸਮ ਵਾਲਾ ਤਾਕਤ ਵਾਲਾ ਅੜ ਸਕਦਾ ਨਹੀਂ। ਇਹ ਬੜੀਆਂ ਰਜ਼ਮਾਂ ਰਮਜ਼ਾਨ ਨੇ, ਇਹ ਬੜੇ ਰਾਜ਼ ਨੇ। ਇਨਸ਼ਾਅੱਲਾ ਮੁਸਲਮਾਨ ਰੂਹਾਨੀ ਹੁੰਦੇ ਸਨ, ਰੂਹ ਵਾਲੇ ਹੁੰਦੇ ਸਨ, ਕਾਫਰ ਜਿਸਮ ਵਾਲਾ ਹੁੰਦਾ। ਉਹ ਜਿਸਮ ਵਾਸਤੇ ਕਰੀਮਾ, ਜਿਸਮ ਵਾਸਤੇ ਜਨਾਬ ਜੀ ਬਨ ਸਮੰਨੀਆਂ ਫਿਸ਼ਲਾਂ, ਜਿਸਮ ਵਾਸਤੇ ਲਿਬਾਸ, ਜਿਸਮ ਵਾਸਤੇ ਬੂਟ, ਜਿਸਮ ਵਾਸਤੇ ਸੂਟ, ਜਿਸਮ ਵਾਸਤੇ ਖੁਰਾਕਾਂ। ਉਹ ਜਿੰਨੀਆਂ ਮਿਹਨਤਾਂ ਕੁੱਤਾ ਕਰਦਾ ਹੈ ਇਸ ਜਿਸਮ ਨੂੰ ਪਾਲਣ ਵਾਸਤੇ ਕਰਦਾ ਹੈ, ਰੂਹ ਮੁਰਦਾ ਕਰਦਾ ਹੈ। ਸਦਕੇ ਜਾਵਾਂ ਕਹਿ ਨਾਮਦਾਰ ਤੋਂ ਇਹਨੇ ਆਪਣੇ ਗੁਲਾਮਾਂ ਦੀ ਰੂਹ ਤਗੜੀ ਕੀਤੀ ਸੀ। ਹੋਰ ਮੌਲਾ ਅਲੀ ਮੁਸ਼ਕਲ ਖੁਸ਼ਾ, ਉਹ ਏਡੇ ਜਵਾਨ ਨਹੀਂ ਸਨ, ਮਦਰਾ ਕੱਦ ਛੋਟਾ ਕੱਦ ਮੁਬਾਰਕ ਸੀ, ਪਰ ਰੂਹ ਏਡੀ ਤਗੜੀ ਸੀ। ਉਹ ਜਿਸ ਖੈਬਰ ਦੇ ਕਿਲੇ ਨੂੰ 40 ਬੰਦੇ ਥੱਕ ਕੇ ਬੰਦ ਕਰਦੇ ਸਨ, ਥੱਕ ਕੇ ਖੋਲਦੇ ਸਨ, ਏਡਾ ਤਗੜਾ ਦਰਵਾਜ਼ਾ ਖੈਬਰ ਦਾ। ਮੌਲਾ ਅਲੀ ਦੀ ਰੂਹ ਤਗੜੀ ਸੀ, ਇੱਕ ਜਿਸਮ ਨਾਲ ਪੱਟ ਕੇ ਆਪਣੀ ਠਾਲ ਬਣਾ ਕੇ ਯਹੂਦੀਆਂ ਦੇ ਛੱਕੇ ਛੁੜਾਏ। ਉਹ ਲਜਪਾਲਾ, ਇਹ ਰੂਹ ਦੇ ਕਮਾਲ ਨੇ, ਇਹ ਰੂਹ ਦੇ ਕਮਾਲ ਨੇ। ਸਾਡਾ ਬਾਹੂ ਵੀ ਬੋਲਿਆ ਜੇ ਜ਼ੌਕ ਹੋਵੇ ਸੁਣਾਵਾ। ਸਾਡਾ ਬਾਹੂ ਲਜਪਾਲ ਫਰਮਾਉਂਦਾ ਏ, ਜ਼ਬਾਨ ਚ ਮੇਰੀ ਗਰਮੀ ਏ, ਭੁੱਲ ਜਾਣਾ ਮੈਂ ਸ਼ਹਿਬਾਜ਼ੀ। ਗੱਲ ਸੁਣੀ ਆ, ਗੱਲ ਸੁਣੀ ਮੇਰਿਆ ਵੀਰਾ, ਇਹ ਜਿਸਮ ਦੇ ਵੱਸੋਂ ਬਾਹਰ ਕੰਮ ਬਿਆਨ ਹੋ ਰਿਹਾ, ਜਿਸਮ ਦੇ ਵੱਸੋਂ ਬਾਹਰ ਕੰਮ ਬਿਆਨ ਹੋ ਰਿਹਾ। ਬਾਹੂ ਕੀ ਕਿ ਫਰਮਾ ਰਹੇ, ਮੈਂ ਸ਼ਹਿਬਾਜ਼ੀ ਕਰਾਂ ਪਰਵਾਜ਼ਾਂ, ਉਹ ਵਿੱਚ ਅਫਲਾਕ ਕਰਮ ਦੇ ਲਾਇਆ। ਪੀਰ ਬਾਹੂ ਸਰਕਾਰ ਨੇ, ਮੈਂ ਤਫਸੀਲ ਵਿੱਚ ਨਹੀਂ ਜਾ ਰਿਹਾ, ਫਕਤ ਆਪਣੇ ਮੌਜੂਦ ਦੀ ਗੱਲ ਕਰਕੇ ਅੱਗੇ ਚੱਲਣਾ ਵਾ। ਆਪ ਸਰਕਾਰ ਜਦੋਂ ਆਪ ਦੀ ਕਚਹਿਰੀ ਵਿੱਚ ਪਹੁੰਚੇ, ਸੈਯਦ ਹਬੀਬੁੱਲਾ ਸ਼ਾਹ ਸਾਹਿਬ ਜੱਟ ਦਾ ਰੂਪ ਧਾਰਿਆ ਤੇ ਗਾਇਬ ਹੋ ਗਏ। ਅੱਲਾਹੁ ਅਕਬਰ। ਸਰਕਾਰ ਵੀ ਪਿੱਛੇ, ਸੈਯਦ ਹਬੀਬੁੱਲਾ ਸ਼ਾਹ ਸਾਹਿਬ ਜੰਗਲ ਵਿੱਚ ਹੱਲ ਚਲਾ ਰਹੇ ਨੇ ਠੱਗਿਆਂ ਨਾਲ। ਪੀਰ ਬਾਹੂ ਸਰਕਾਰ ਨੇ ਗੁੱਟ ਫੜਿਆ, ਫਰਮਾਇਆ ਸ਼ਾਹ ਜੀ ਇਹ ਲੁਕਣ ਮੀਟੀਆਂ ਚੰਗੀਆਂ ਨਹੀਂ, ਦਿਓ ਜਾਂ ਫੇਰੋ। ਉਹ ਚੱਲਿਆ ਅੱਖਾਂ ਦੇ ਸਾਹਮਣੇ ਉਹ ਜਲੋ ਜਾਣ, ਇਹ ਜਿਸਮ ਦਾ ਕੰਮ ਨਹੀਂ। ਬੋਲ ਮਰੇ ਅੱਲਾ ਦੀ ਰਾਮਤ ਡੁੱਬ ਕੇ, ਅੱਖਾਂ ਦੇ ਸਾਹਮਣੇ ਉਹ ਜਲੋ ਜਾਣ, ਇਹ ਜਿਸਮ ਵਾਲਿਆਂ ਦਾ ਕੰਮ ਨਹੀਂ। ਹਜ਼ਾਰ ਮੀਲ ਤੇ ਫਾਰੂਕ ਆਜ਼ਮ ਦੀ ਆਵਾਜ਼ ਪਹੁੰਚੇ, ਇਹ ਜਿਸਮ ਦਾ ਕੰਮ ਨਹੀਂ। ਕਸਮ ਖੁਦਾ ਦੀ ਕਰਕੇ ਆਣਾ, ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਮਦੀਨੇ ਬੈਠੇ ਨੇ,
ਕਾਫਰਾਂ ਨਾਲ ਲੜਾਈ ਹੋ ਰਹੀ ਹੈ, ਹਜ਼ੂਰ ਮੁਸਕਰਾ ਰਹੇ ਨੇ, ਕਦੀ ਪਰੇਸ਼ਾਨ ਹੋ ਰਹੇ ਨੇ, ਕਦੀ ਮੁਸਕਰਾ ਰਹੇ ਨੇ। ਜਦੋਂ ਝੰਡਾ ਹਜ਼ਰਤ ਖਾਲਿਦ ਇਬਨ ਵਲੀਦ ਦੇ ਹੱਥ ਵਿੱਚ ਆਇਆ, ਮਦਨੀ ਮੁਸਕਰਾ ਕੇ ਫਰਮਾਇਆ, ਸੈਫ ਮਿਨ ਸਯੂਫ ਅੱਲਾਹ, ਔਰ ਝੰਡਾ ਅੱਲਾਹ ਦੀ ਤਲਵਾਰ ਦੇ ਹੱਥ ਵਿੱਚ ਆ ਗਿਆ। ਜਿਸਮਾਂ ਦਾ ਕੰਮ ਨਹੀਂ, ਇਹ ਜਿੰਨਾ ਦੀਆਂ ਰੂਹਾਂ ਤਗੜੀਆਂ ਹੋ ਜਾਣ। ਗੌਸ ਪਾਕ ਮੀਰਾ ਫਰਮਾਉਂਦੇ ਨੇ, ਮੈਂ ਆ ਪੂਰੀ ਰੂਹੇ ਜ਼ਮੀਨ ਇੰਜ ਵੇਖਣਾ ਵਾ ਜਿਵੇਂ ਤਲੀ ਤੇ ਰਾਈ ਦਾ ਦਾਣਾ ਵੇਖੀਦਾ। ਸਾਨੂੰ ਕੰਧੋਂ ਪਾਰ ਦੀ ਖਬਰ ਨਹੀਂ, ਅਸਾਂ ਕੰਧੋਂ ਪਾਰ ਨਹੀਂ ਵੇਖ ਸਕਦੇ, ਗੌਸ ਪਾਕ ਪੂਰੀ ਦੁਨੀਆ ਪਿਆ ਵੇਖਦਾ ਈ। ਰੂਹ ਤਗੜੀ ਹੋ ਜਾਵੇ, ਮੂਮੈਂਟ ਤਗੜਾ ਹੋ ਜਾਂਦਾ ਹੈ। ਕਾਫਰ ਕੁੱਤੇ ਲਾਂਤੀ ਨੇ ਜਿਸਮਾਂ ਨੂੰ ਤਗੜਾ ਕੀਤਾ ਤੇ ਜਿਸਮਾਂ ਪਿੱਛੇ ਹੀ ਇਹ ਨਾ ਮੁਰਾਦ ਕੁੱਤਾ ਵੇਟ ਲਿਫਟ ਚੰਗਾ ਪਿਆ ਕਰਦਾ, ਇਹ ਗੋਸ਼ਤ ਪਿਆ ਖਾਂਦਾ। ਕੁਰਾਨ ਫਰਮਾਉਂਦਾ ਹੈ ਰੂਹ ਦਾ ਲਿਬਾਸ ਕੀ ਹੈ, ਲਿਬਾਸ ਤਕਵਾ। ਕੁਰਾਨ ਫਰਮਾਇਆ ਜਿਸਮ ਬਣੇ ਜ਼ਮੀਨ ਤੋਂ, ਰੂਹ ਆਈ ਅਸਮਾਨਾਂ ਤੋਂ। ਇਧਰ ਦੇਖ ਕਾਫਰ ਤੇ ਮੂਮਿਨ ਦਾ ਫਰਕ, ਕਾਫਰ ਕੁੱਤਾ ਜਿਸਮ ਜ਼ਮੀਨ ਤੋਂ ਬਣਿਆ, ਉਹ ਜ਼ਮੀਨ ਜੋਗਾ ਹੈ, ਮੂਮਿਨ ਰੂਹ ਉੱਤੋਂ ਆਈ ਹੈ। ਇਹਦੀ ਨਿਗਾਹ ਹਮੇਸ਼ਾ ਉੱਤੇ ਰਹਿੰਦੀ ਹੈ ਜਿਵੇਂ ਸ਼ਾਬਾਜ਼ ਦੀ ਰਹਿੰਦੀ। ਸੱਜਣਾ ਹੁਣ ਰੂਹਾਨੀ ਮਸਲੇ ਨੇ ਜਿਹੜੀ ਤੇਰੀ ਬਾਰਗਾਹ 'ਚ ਰੱਖੀ ਬੈਠਾ, ਦੁਨਿਆਵੀ ਨਹੀਂ, ਸ਼ੁਗਲੀ ਨਹੀਂ, ਕੋਈ ਜਨਾਬ ਦੀ ਸ਼ੇਰਬਾਜ਼ੀ ਨਹੀਂ, ਕੋਈ ਬਗੈਰਤੀ ਵਾਲੇ ਕਲਾਮ ਨਹੀਂ, ਤਾਂ ਸਾਡਾ ਅੱਜ ਦਿਲ ਨਹੀਂ ਲੱਗਦਾ, ਕਿਉਂਕਿ ਦਿਲ ਜਿਸਮ ਅਸਾਂ ਨਾ ਮੁਰਾਦ, ਜਿਸਮਾਨੀ ਬਣ ਗਿਆ, ਰੂਹਾਨੀ ਨਹੀਂ। ਆ ਰੂਹਾਨੀ ਪੀਰ ਦੀ ਗੱਲ ਸੁਣਾ ਰਿਹਾ ਸਾਂ। ਸੈਯਦ ਬਾਕਰ ਅਲੀ ਸ਼ਾਹ ਸਾਹਿਬ ਫਰਮਾਉਂਦੇ ਨੇ, ਮੇਰੇ ਅੰਦਰ ਜਿਹੜੀ ਬਰਕਤ ਸੀ, ਰੂਹ ਦੀ ਤਾਕਤ ਸੀ, ਉੱਡ ਗਈ, ਖਤਮ ਹੋ ਗਈ, ਮੈਂ ਖਾਲੀ ਭਾਂਡਾ ਰਹਿ ਗਿਆ। ਮੈਂ ਕਦੀ ਬਾਬੇ ਫਰੀਦ ਦੇ ਦਰਬਾਰ ਤੇ, ਕਦੀ ਬਾਯਜ਼ੀਦ ਦੇ ਦਰਬਾਰ ਤੇ ਮੈਂ ਖਿਤਾਬਾਂ, ਯਾਨੀ ਆਪਣੀ ਖਿਤਾਬਾਂ ਚਮਕਾਉਣ ਵਾਸਤੇ ਗੱਲ ਨਹੀਂ ਕਰ ਰਿਹਾ, ਹਕੀਕਤ ਜੋ ਕਿਤਾਬ ਵਿੱਚ ਲਿਖੀ ਉਹ ਸੁਣਾ ਰਿਹਾ। ਆ ਫਰਮਾਨੇ ਨੇ ਮੈਂ ਅੱਲਾਹ ਦੇ ਵਲੀਆਂ ਦੇ ਬੂਹਿਆਂ ਤੇ ਜਾਵਾਂ, ਉਹ ਫਕੀਰੋ ਜੋ ਦੌਲਤ ਮੇਰੀ ਖੁਸ ਗਈ ਹੈ ਵਾਪਸ ਲੁਟਾਵੋ, ਬਦਲ ਫਰਮਾਓ। ਆ ਫਰਮਾਨੇ ਨੇ ਮੈਂ ਉਮਰੇ ਤੇ ਗਿਆ ਪੈਦਲ, ਹੱਜ ਕਰਨ ਗਿਆ ਪੈਦਲ, ਅੱਲਾ ਦੇ ਘਰ ਦਾ ਤਵਾਫ ਕੀਤਾ, ਆ ਕੇ ਮੁਹੰਮਦ ਲਜਪਾਲ ਦੀ ਬਾਰਗ ਚਰਜ ਕੀਤੀ, ਸੋਹਣਿਆ ਸੁਭਾਨ ਅੱਲਾ, ਤੇਰੇ ਤੀਰ ਦਾ ਦਰਦ ਸੀ, ਤੇਰੇ ਇਸ਼ਕ ਦਾ ਲਜ਼ਤ ਸੀ, ਐ ਮੁਹੰਮਦ ਸੋਹਣਿਆ। ਦਿਲ ਵਿੱਚੋਂ ਉੱਠ ਗਈ, ਮੈਂ ਅਰਜ਼ ਕਰਕੇ ਸੁੱਤਾ ਵਾਂ, ਮੇਰੇ ਭਾਗ ਜਾਗ ਪਏ ਨੇ, ਮੈਂ ਕੀ ਵੇਣਾ ਵਾਂ, ਮੁਹੰਮਦ ਅਰਬੀ ਹਜ਼ਰਤ ਦੇ ਮੁਆਵੀਆ ਦਾ ਹੱਥ ਫੜ ਕੇ ਆ ਗਏ, ਮੁਆਵੀਆ ਪਾਕ ਦਾ ਹੱਥ ਮੁਹੰਮਦ ਅਰਬੀ ਦੇ ਹੱਥ ਮੁਬਾਰਕ ਵਿੱਚ। ਅਸੂਰ ਫਰਮਾਉਂਦੇ ਨੇ ਉਹ ਪੁੱਤਰਾ ਤੂੰ ਹੈ ਮੇਰੇ ਇਸ ਗੁਲਾਮ ਬਾਰੇ ਕੀ ਸੋਚ ਰੱਖੀ ਆਈ, ਫਰਮਾਇਆ ਮੈਂ ਮੁਹੰਮਦ ਦਾ ਉਹ ਹੀ ਏ ਜਿਹੜਾ ਮੇਰੇ ਮੁਆਵੀਆ ਦਾ ਏ, ਮੈਂ ਤੌਬਾ ਕੀਤੀ, ਹਜ਼ਰਤ ਦੇ ਮੁਆਵੀਆ ਦਾ ਪਿਆਰ ਸੀਨੇ ਸਮਾਇਆ, ਮੇਰੀ ਖੁਸ਼ੀ ਦੌਲਤ ਮਿਲ ਗਈ, ਸੁਭਾਨ ਅੱਲਾਹ, ਮੇਰੀ ਲੁੱਟੀ ਕੁੱਲੀ ਵਾਪਸ ਹੋ ਗਈ, ਉਹ ਰੂਹਾਨੀਅਤ ਮਿਲ ਗਈ। ਹੁਣ ਆ ਬੰਦਾ ਦਾ ਲਾ, ਜਿੰਨਾ ਦਾ ਹੱਥ ਮੁਹੰਮਦ ਦੇ ਹੱਥ ਵਿੱਚ ਹੋਵੇ, ਮੁਹੰਮਦ ਲਜਪਾਲ ਨੇ ਦੱਸਿਆ ਭਾਵੇਂ ਸੈਯਦ ਹੈ ਮੇਰਾ ਪੁੱਤਰ ਹੈ ਮੇਰਾ ਖੂਨ ਹੈ ਜੀ, ਅਗਰ ਮੇਰੇ ਮੁਆਵੀਆ ਦਾ ਦੁਸ਼ਮਣ ਹੈ, ਮੈਂ ਇਹਨਾਂ ਕੋਲ ਰੂਹਾਨੀਅਤ ਲੈ ਲਵਾਂਗਾ, ਜੇ ਰੂਹਾਨੀਅਤ ਚਾਹੀਦੀ ਹੈ ਮੇਰੇ ਮੁਆਵੀਆ ਨਾਲ ਪਿਆਰ ਤੇ ਇਸ਼ਕ ਕਰਨਾ ਪੈਣਾ। ਇਹ ਲਿਖ ਕੌਣ ਰਹਿਣੇ ਰਾਜਪੂਤ ਰੰਗੜ ਨਹੀਂ, ਜੱਟ ਖੋਖਰ ਨਹੀਂ, ਮਲਕ ਨਹੀਂ, ਸੈਯਦ ਪਿਆ ਲਿਖਦਾ ਤੇ ਅੱਲਾ ਦਾ ਵਲੀ ਪਿਆ ਲਿਖਦਾ, ਬੋਲ ਤੇ ਸਹੀ, ਬੋਲ ਕਰ ਰਿਹਾ ਰੱਬ ਦਾ ਵਲੀ, ਸੈਯਦ ਆਲੇ ਰਸੂਲ, ਮੌਲਾ ਅਲੀ ਦਾ ਪੁੱਤਰ, ਉਹ ਸੈਯਦਾ ਜ਼ਾਲਿਮਾ। ਅੱਜ ਉਮਈਆ ਖਾਨ ਦਾ ਨਾ ਨਫ਼ਰਤ ਰੱਖੀ ਬੈਠੇ, ਹਜ਼ਰਤ ਅਬੂ ਸੁਫਿਆਨ ਨਾਲ ਨਫ਼ਰਤ ਰੱਖੀ ਬੈਠੇ, ਪਾਕ ਮੁਆਵੀਆ ਨਾਲ ਨਫ਼ਰਤ ਰੱਖੀ ਬੈਠੇ, ਉਹ ਸ਼ਰਮ ਕਰ। ਤੁਹਾਨੂੰ ਇੱਕ ਹਵਾਲਾ ਦੱਸਾਂ, ਸਵਾਦ ਨਾ ਆਇਆ ਤੇ ਫਿਰ ਆਖਿਆ ਜੇ, ਬੋਲੋ ਤੇਰਾ ਦੌਖਣਾ। ਗੌਸ ਪਾਕ ਮੀਰਾਂ ਲਜਪਾਲ ਗਰੀਬ ਨਵਾਜ਼ ਰਜ਼ੀ ਅੱਲਾਹ ਤਾਲਾ ਅਨਹੁ ਦੀਆਂ ਮਸੀਤਾਂ ਤੇ ਮੱਥਿਆਂ ਤੇ ਹਜ਼ਰਤ ਮੁਆਵੀਆ ਪਾਕ ਦਾ ਨਾਮ ਹੁੰਦਾ ਸੀ, ਬੋਲ ਤੇ ਸਹੀ ਨਾ, ਖੜਕੇ ਦੜਕੇ ਨਾਲ। ਔਰ ਸਾਦਾ ਫਰਮਾਇਆ ਖਲੀਫਾ
چہار نہیں خلیفہ خمسہ نے، چار یار نہیں پنجویں حضرت معاویہ نے، پنج یار نے، بولتے صحیح نہ ان ساریاں دی خلافت، ان ساریاں نال پیار فرض ہے جڑا محمد عربی نے امت تو منگیا ہے۔ ہن گل سمجھی، گل سمجھی، ہن دلیل دین لگا تے حوالہ دین لگا، کسے خارجی ناسبی رافضی نال گل ہووے تے پونکے حضرت ابو سفیان یا حضرت معاویہ یا حضرت عثمان یا سونے صدیق جویں آندے نے کتے کے باغے فدق کھا گئے، حضور دے یار، حضور دے صدیق کھا گئے، معاذ اللہ فاروق اعظم کھا گئے، سیدہ خاتون جنت حق، انہاں کتیاں نال جدو کلام کرنا ہوئے قرآن دی آیا کریمہ یاد کر لے، قل لا اسالکم علیہ اجرن الا المودۃ فی القربا، جے عربی نہیں آتی تو ترجمہ ہی چیتے کر لے، توجہ کی محبوبہ فرما دیو جو کچھ تسا انہوں دتا ہے تواڈے صدقے تیری امت نو ملے ہے۔ محمد عربی فرماؤندے نے میں تواتھوں کوئی سوال نہیں کرتا، تواتھوں کوئی اجرت نہیں منگتا، الا المودۃ، منگنا کیا اپنے قریبیاں نال پیار، اپنے رشتے داراں نال پیار۔ رشتے دار ہو گئے دو قسم دے، سارا موضوع تینوں سنا دیتا تے یاد کر لیا، رشتے دار ہو گئے دو قسم دے، ایک نسبی ایک کڑمے چاری، ایک نسبی ایک کڑما چاری، جنہاں کو لے لیے یا جنہاں نو بول بول بولو بول دے لیے۔ حضور دے نسبیاں نال بھی پیار کرنا پینا ہے، حضور دے کڑما چاریاں نال بھی پیار کرنا پینا ہے، توجہ۔ اور اے الفاظ سحری دے قرآن وچ آئے نے، اے الفاظ محمد دے فرمان نے دسے نے کہ میرے دوویں رشتے دار نے، نہ میری تعلق داری نسبی ٹوٹنی ہے سب دی ٹوٹ جائے گی، نہ سحری ٹوٹنی ہے، اے جڑے جڑے بن جان گے محمد عربی انہاں نوں قائم فرما دین گے، بولتے صحیح نہ، تے انہاں ساریاں دا پیار فرض ہے، فرض ہے، فرض ہے۔ جڑا آل نال نہیں کرے گا وہ بھی بے ایمان، جڑا نسب نال پیار نہیں کرے گا وہ بھی بے ایمان، جڑا سحر تے کڑما چاری نال پیار نہیں کرے گا وہ بھی بے ایمان۔ حضور دا غلام وہی ہوے گا جنوں محمد عربی تے محمد دا خدا جل شانہ وصلی اللہ علیہ وسلم مناؤندے جان گے، محمد دا غلام انہوں مندا جائے گا۔ الحمدللہ جی میں سنی مندے نے میرے دوستو، لیکن یہ ساری گلاں، یہ ساری باتاں انہاں واسطے نے جنہاں دا انگریز نال پیار نہیں، بولو تے صحیح نہ، یہودی نال جے پیار ہے تے تو سارے جگ نال بھی پیار کرے گا، ککھ نہیں ہو لبنا۔ میرے محمد عربی فرمایا صحابہ دسو ایمان دی سب تو مضبوط رسی کیڑی ہے، غور فرمانا، ایمان دی سب تو مضبوط رسی کیڑی ہے، میں تواتھوں پوچھاں تانوں نہیں آنی، مولویاں نوں نہیں آندی، بول تے صحیح حدیث ہے، صحیح حدیث ہے، ایمان دی مضبوط رسی کیڑی ہے؟ صحابہ نوں پوچھیا تے صحابہ عرض کردے نے سونیا نماز، آپ نے فرمایا ٹھیک ہے یہ بھی ایمان دی رسیاں وچ رسی ہے، لیکن جو میں پوچھیا ہے وہ نہیں۔ کسے عرض کیتی سونیا روزہ، کسے عرض کیتی حج، کسے عرض کیتی جہاد، ونس بنیا عبادتاں گنیاں، حضور فرماندے نے نہیں صحابہ جو میں پوچھیا ہے وہ نہیں۔ صحابہ عرض کردے نے یا رسول اللہ، اللہ اور اس دا رسول ہی بہتر جاندا ہے، تسی حکم فرماؤ ایمان دی سب تو مضبوط رسی کیڑی ہے؟ میرے محمد عربی فرمایا اللہ رسول دے دشمنہ نال دشمنی تے اللہ رسول دے پیارے نال پیار، اب بولتے صحیح نہ۔ ہاں اسی اندروں بڑے منافق ہو گئے، یہودی نے روٹا بیٹر پھیر کے انج دا نرم کر چھڑے ہیں، ایک ہی کنجر کہیں دا سب دا پلا دے سب دی خیر، جتھے کو لگا سارے ہی مولوی جی چنگے نے، ساڈے نال سارے ہی چنگے نے، سب دا پلا تے سب نا، سب دا پلا نہیں مومناں دا پلا تے مومناں دی خیر۔ جدو کافراں دی گستاخاں دی بے ادباں دی باری آوے تے چولی چک، جویں حضرت نوح علیہ السلام تے موسیٰ کلیم نے چکی سی، اللہ دنیا تے ایک بھی کافر چور ٹورتا نہ چھڈ، جڑے خدا نو گالاں کڈن، خدا دے رسولاں نو گالاں کڈن، قرآن نو گالاں کڈن، ساڑن تے شراباں میں سٹن تے ٹٹیاں میں سٹن تے حضور تے کارٹون تے گستاخیاں تے اللہ دے ولیاں پاکاں نو پونکن، انہاں دی تو خیر منگے تے پھر تو آپ دی خیر منگا، منا بول تے صحیح نہ چلیا۔
ਉਹਨਾਂ ਨਾਲ ਦੁਸ਼ਮਣੀ ਫਰਜ਼ੇ, ਬਾਬੇ ਫਰੀਦ ਨਾਲ ਪਿਆਰ ਫਰਜ਼ੇ, ਬੋਲ ਤੇ ਸਹੀ ਨਾ। ਤੇ ਸਾਡੀਆਂ ਤੇ ਦੋ ਪਾਸੇ ਤਾਰਾਂ ਨੇ, ਜਿੱਧਰੋਂ ਦਾਲ ਲੱਗੇ ਜੇ ਯਹੂਦੀ ਅੰਗਰੇਜ਼ ਵੱਲੋਂ ਲੱਗ ਜਾਏ ਤੇ ਮੁੰਡਾ ਉੱਧਰ ਲਵਾ ਕੇ ਤੇ ਥੱਬੂ ਕਮਾ ਲੈਂਦੇ ਹਾਂ, ਮੁੰਡਾ ਦੇ ਕੇ ਨਾਲ ਧੀ ਵੀ ਦੇ ਦਿੰਦੇ ਹਾਂ ਵੀ ਚੱਲ ਕੁੜੀਏ ਤੂੰ ਵੀ ਚੱਲ ਕੁਤੇ ਲੱਗ ਹੀ ਜਾਏਂਗੀ ਨਾ, ਲੱਗ ਜਾਏਂਗੀ ਤੇ ਉੱਤੋਂ ਥੱਲੋਂ ਕਮਾ ਕੇ ਲੈ ਹੀ ਆਏਂਗੀ ਨਾ, ਤੇ ਬੜੇ ਦੁੱਖ ਹੋ ਗਏ ਨੇ, ਬੜੇ ਦੁੱਖ ਝੱਲ ਲੈਣੇ, ਅੱਜ ਆ ਗਈ ਹੈ ਅਤੇ ਲੱਗ ਗਈ ਹੈ ਮਾਸ਼ਾਅੱਲਾ ਸੁਭਾਨ ਅੱਲਾ, ਟੈਲਾ ਟੁੱਲਾ ਮੈਂ ਵੀ ਲਾ ਲਾਂਗਾ, ਸ਼ਰੀਕੇ ਤੋਂ ਮੈਂ ਵੀ ਕੋਈ 4 ਫੁੱਟ ਉੱਚਾ ਲੰਘ ਜਾਵਾਂਗਾ। ਇੰਝ ਦੇ ਬਗੈਰਤਾਂ ਦਾ ਨਾ ਮੌਲਾ ਅਲੀ ਨਾਲ ਤੱਲਗੇ ਅਤੇ ਨਾ ਮੁਆਵੀਆ ਨਾਲ ਤੱਲਗੇ, ਬੋਲੋ ਤਾਂ ਸਹੀ ਨਾ। ਪਹਿਲੋਂ ਯਹੂਦੀਆਂ ਨਾਲ ਤੋੜ, ਕੁੰਡੀਆਂ ਮੁਹੰਮਦ ਦੇ ਗੁਲਾਮਾਂ ਉੱਤੇ ਸੱਟ, ਹਾਏ ਹਾਏ ਹਾਏ, ਬੋਲ ਤਾਂ ਸਹੀ ਹੈ। ਅਤੇ ਫਿਰ ਉਸ ਦੇ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਉਸ ਦੇ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਇਹ ਉਸ ਦੇ ਮੰਨਣ ਵਾਲਿਆਂ ਦੀ ਫਿਰ ਬੇੜੀ ਅੜਦੀ ਨਹੀਂ। ਤੇ ਅੰਗਰੇਜ਼ ਦੇ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਤਰੀ, ਨਹੀਂ ਤਰ ਸਕਦੀ, ਨਹੀਂ ਤਰ ਸਕਦੀ, ਨਹੀਂ ਤਰ ਸਕਦੀ। ਤੋ ਮੈਂ ਜਿਹੜੀ ਮੁਰਾਦ ਲੈ ਰਿਹਾ ਨਾ, ਬੇੜੀ ਤਰੀ ਤੇ ਡੁੱਬੀ ਦਾ, ਉਹ ਦੁਨੀਆ ਦੀ ਨਹੀਂ ਲੈ ਰਿਹਾ। ਇਹ ਤੇ ਮਰਨ ਵੇਲੇ ਪਤੇ ਲੱਗਦੇ ਨੇ, ਜਦੋਂ ਇਜ਼ਰਾਈਲ ਆਉਂਦਾ ਸਰਾਣੇ ਰੂਹ ਕਬਜ਼ ਕੱਢਣ ਲੱਗਦਾ। ਗੌਰ ਕਰੀਆ ਚੱਲਿਆ, ਜਿੰਨਾ ਸਾਰੀ ਜ਼ਿੰਦਗੀ ਖਾਨੇ ਕਾਬੇ ਵੱਲ ਤੇ ਕਾਬੇ ਦੇ ਰੱਬ ਵੱਲ ਤੇ ਕਾਬੇ ਦੇ ਰਸੂਲ ਵੱਲ ਤੇ ਕਾਬੇ ਦੇ ਔਲੀਆ ਅੱਲਾਹ ਵੱਲ ਜਿੰਨਾ ਸਾਰੀ ਉਮਰ ਰੁਖ ਨਹੀਂ ਕਰਨਾ, ਉਹਦਾ ਮਰਿਆ ਵੀ ਕਾਬੇ ਵੱਲ ਮੂੰਹ ਫਾਇਦਾ ਨਹੀਂ ਦਿੰਦਾ। ਅੱਲਾਹ ਦੇ ਵਲੀ ਫਰਮਾਉਂਦੇ ਨੇ, ਅਸੀਂ ਕਸ਼ਫ ਕੀਤਾ ਕਬਰਾਂ ਦਾ ਤੇ ਵੇਖਿਆ ਸਾਰੇ ਮੁਰਦਿਆਂ ਦੇ ਮੂੰਹ ਖਾਨੇ ਕਾਬੇ ਤੋਂ ਫਿਰੇ ਪਏ ਸੀ, ਕੋਈ ਅੱਲਾ ਮਾਸ਼ਾਅੱਲਾ ਇੱਕਾ ਦੁੱਕਾ ਸੀ ਜਿੰਦਾ ਮੂੰਹ ਕਾਬੇ ਵੱਲ ਸੀ। ਕਿਉਂ? ਉਹ ਇੱਥੇ ਮਰਿਆ ਕੋਈ ਗਾਟਾ ਤੋੜ ਕੇ ਕਰ ਵੀ ਲਵੇ, ਖਾਨੇ ਕਾਬੇ ਵੱਲ ਮੂੰਹ ਕਬਰਾਂ ਚਗਲੇ ਮੂੰਹ ਫੇਰ ਲੈਂਦੇ ਨੇ। ਕਿਉਂ? ਜਿੰਨਾ ਸਾਰੀ ਜ਼ਿੰਦਗੀ ਕਾਬੇ ਵੱਲ ਨਹੀਂ ਕਰਨਾ, ਮਰਿਆ ਵੀ ਕਦੀ ਹੁੰਦੇ? ਬੋਲੋ ਤੇ ਸਹੀ ਹੋ ਮੇਰੇ ਵੀਰਾ। ਤੋ ਮਰਨ ਵੇਲੇ ਪਤਾ ਲੱਗਦਾ ਹੈ, ਜਾਣ ਕੁਣੀ ਵੇਲੇ ਪਤਾ ਲੱਗਦਾ ਹੈ ਕਿ ਕਾਫਰਾਂ ਨਾਲ ਤੋੜਨ ਦਾ ਤੇ ਮੁਹੰਮਦ ਨਾਲ ਜੋੜਨ ਦਾ ਕੀ ਫਾਇਦਾ ਹੋਇਆ। ਮਰਨ ਵੇਲੇ ਹੀ ਪਤਾ ਲੱਗਦਾ ਹੈ ਕਾਫਰਾਂ ਨਾਲ ਯਾਰੀ ਲਾਉਣ ਦਾ ਤੇ ਹਜ਼ੂਰ ਨਾਲ ਗਦਗਦਾਰੀ ਕਰਨ ਦਾ ਕੀ ਨੁਕਸਾਨ ਹੁੰਦਾ ਹੈ। ਉਹ ਦੁਨੀਆਂ 'ਤੇ ਨਹੀਂ, ਦੁਨੀਆਂ 'ਤੇ ਜਿੰਨਾ ਖੁਦਾ ਰਸੂਲ ਦੀ ਮੁਨਾਫਕਤ ਕਰੋਗੇ, ਮੁਖਾਲਫਤ ਕਰੋਗੇ, ਤੁਹਾਨੂੰ ਰਿਜ਼ਕ ਚੋਖਾ ਲੱਭਣਾ। ਗੱਲ ਸਮਝਿਓ ਮੇਰਾ ਵੀਰਾ, ਬੋਲ ਜ਼ਰਾ ਖੜਕੇ ਦੜਕੇ ਨਾਲ। ਆ ਜਿਹੜੇ ਕਹਿੰਦੇ ਨਾ ਮੇਰੇ 'ਤੇ ਅੱਲਾਹ ਦਾ ਬੜਾ ਹੀ ਫਜ਼ਲ ਹੈ, ਕੰਜਰ ਨਮਾਜ਼ ਦੇ ਨੇੜੇ ਨਹੀਂ ਜਾਂਦਾ, ਰੋਜ਼ੇ ਦੇ ਨੇੜੇ ਜਾਂਦਾ, ਦਾੜੀ ਸੁਣਨ ਚਿਹਰੇ 'ਤੇ ਨਹੀਂ ਹੁੰਦੀ, ਧੀਆਂ ਵੀ ਜਨਾਬ ਦੀ ਟੱਚ ਫਿਲਮਾਂ ਕੰਜਰ ਖਾਨੇ ਬਗੈਰਤੀ 'ਚ ਹਰ ਪਾਸੇ ਦੱਲੇ ਪੁਣ 'ਚੋਂ ਵੱਧ ਤੋਂ ਵੱਧ ਹੁੰਦਾ ਅਤੇ ਦੁਨੀਆਂ ਦਾ ਅਮੀਰ ਤਰੀਨ ਉਹ ਬੰਦਾ ਹੁੰਦਾ। ਗੱਲ ਸਮਝ, ਜੇ ਹੋਵੇ ਅੱਲਾਹ ਦਾ ਫਜ਼ਲ ਦੁਨੀਆਂ ਦਾ ਮਾਲ ਅਸਬਾਬ ਤੇ ਬੁਰਿਆਂ ਨੂੰ ਤਾਂ ਚੋਖਾ ਦਿੰਦਾ, ਦੁਸ਼ਮਣਾਂ ਕੋਲ ਤਾਂ ਚੋਖਾ ਹੈ, ਕਾਫਰਾਂ ਕੋਲ ਚੋਖਾ ਹੈ। ਇਹਦਾ ਮਤਲਬ ਇਹ ਹੋਇਆ, ਤਵੱਜੋ ਹੈ, ਇਹਦਾ ਮਤਲਬ ਇਹ ਹੋਇਆ ਕਿ ਖੁਦਾ ਰਸੂਲ ਦੀ ਨਾ ਫਰਮਾਨੀ ਅਤੇ ਉਹਨਾਂ ਯਹੂਦੋ ਨਸਾਰਾ ਖੁਦਾ ਰਸੂਲ ਦੇ ਦੁਸ਼ਮਣਾਂ ਨਾਲ ਯਾਰੀ, ਅਗਰ ਨੁਕਸਾਨ ਹੋਵੇ ਦੁਨੀਆਂ ਦੇ ਮਾਲ ਦਾ ਤਾਂ ਉਹ ਤਾਂ ਹੁੰਦਾ ਹੀ ਨਹੀਂ, ਬਲਕਿ ਚੋਖਾ ਲੱਭਦਾ। ਬੋਲੋ ਤਾਂ ਸਹੀ ਨਾ। ਜਿਵੇਂ ਜਿਵੇਂ ਕੋਈ ਦੀਨ ਬੰਦਾ ਛੱਡਦਾ, ਬਗੈਰਤੀ ਕੁਫਰ ਜ਼ਿਨਾ ਵੱਲ ਜਾਂਦਾ, ਪੈਸਾ ਆਉਂਦਾ, ਆਸ਼ਕ ਹੋ ਜਾਂਦਾ, ਜਿਵੇਂ ਜਿਵੇਂ ਕੋਈ ਦੀਨ ਵਿੱਚ ਆਉਂਦਾ, ਬੋਲੋ ਤਾਂ ਸਹੀ, ਉਹਨਾਂ ਉਹਨਾਂ ਉਹਦੇ ਹਾਲਾਤ ਤੰਗ ਹੁੰਦੇ ਨੇ। ਇਹਦਾ ਮਤਲਬ ਇਹ ਹੋਇਆ ਕਿ ਅੱਲਾਹ ਦਾ ਫਜ਼ਲ ਦੁਨੀਆਂ ਦਾ ਮਾਲ ਨਹੀਂ, ਅੱਲਾਹ ਦਾ ਫਜ਼ਲ ਏ ਹਜ਼ੂਰ ਦੀ ਗੁਲਾਮੀ। ਬੋਲ ਤੇ ਸਹੀ ਨਾ। ਹਜ਼ੂਰ ਦਾ ਦੀਨ, ਧੀ ਭੈਣ ਲੁੱਕ ਜਾਵੇ ਖਤੂਨ ਜੰਨਤ ਵਾਂਗੂ, ਛੁੱਪ ਜਾਵੇ ਜਿਵੇਂ ਹੂਰਾਂ ਨਹੀਂ ਲੱਭਦੀਆਂ ਨਾ, ਇਵੇਂ ਇਜ਼ਤਾਂ ਲੁਕਾ ਪਵੇ, ਸੂਦ ਛੱਡ ਪਵੇ, ਸ਼ਰਾਬ ਛੱਡ ਪਵੇ, ਕਾਫਰਾਂ ਦੀ ਯਾਰੀ ਛੱਡ ਪਵੇ, ਧੀਆਂ ਨੂੰ ਪਰਦੇ 'ਚ ਬਹਾਵੇ, ਬਗੈਰਤਾਂ ਦੀ ਯਾਰੀ ਛੱਡ ਪਵੇ, ਕੁਰਾਨ ਮਸਜਿਦ ਮਸੱਲਾ ਤਸਬੀਹ ਨਾਲ ਦਿਲ ਲਾ ਬੈਠਾ ਏ। ਬੋਲ ਤੇ ਸਹੀ ਨਾ। ਹੁਣ ਇਹ ਮਰੇ ਤੇ ਫਿਰ ਕਸਮ ਖੁਦਾ ਦੀ ਕਰਕੇ ਨਾ, ਹਜ਼ੂਰ ਫਰਮਾਉਂਦੇ ਨੇ ਕੀ ਪੁੱਛਦੇ ਜੇ, ਉਹ ਜਿਵੇਂ ਗੌਸ ਪਾਕ ਦੇ ਧੋਬੀ ਨੂੰ ਫਰਿਸ਼ਤਿਆਂ ਸਵਾਲ ਕੀਤਾ, ਤੇਰਾ ਰੱਬ ਕਿਹੜਾ ਹੈ? ਫਰਮਾਇਆ ਮੇਰਾ ਰੱਬ ਉਹੀ ਹੈ ਜਿਹੜਾ ਗੌਸ ਪਾਕ ਦਾ ਰੱਬ ਹੈ। ਬੋਲ ਤੇ ਸਹੀ ਨਾ। ਉਹ ਤੇਰਾ ਦੀਨ ਕੀ ਹੈ? ਫਰਮਾਇਆ ਜਿਹੜਾ ਗੌਸ ਦਾ ਦੀਨ ਹੈ। ਉਹ ਤੇਰਾ ਰਸੂਲ ਕੌਣ ਹੈ? ਫਰਮਾਇਆ ਜਿਹੜਾ ਗੌਸ ਦਾ ਰਸੂਲ ਹੈ। ਜਿੰਨਾ ਪਾਕਾਂ ਦੀ ਗੁਲਾਮੀ ਕੀਤੀ ਉਹ ਫਿਰ ਪਾਕ ਇੰਜ ਕਦਰਾਂ ਕਰਦੇ ਨੇ ਕਿ ਫਰਿਸ਼ਤੇ ਮੁਨਕਰ ਨਕੀਰ ਸਵਾਲ ਕਰਨ ਦੇ ਅਗਲੇ ਜਵਾਬ ਵੀ ਹੋਰ ਦੇ ਕੇ ਉਹਨਾਂ ਨੂੰ ਟਾਲ ਛੱਡਦੇ ਨੇ। ਬੋਲ ਤੇ ਸਹੀ ਨਾ। ਜਿੰਨਾ ਭਰਾਵਾ ਖੁਦਾ ਰਸੂਲ ਦੀ ਬੰਦਗੀ ਨਹੀਂ ਕਰਨੀ,
ਉਹਨਾਂ ਵਾਸਤੇ ਦੁਨੀਆ ਵਾਧੂ ਹੈ, ਤਾਂ ਕਰਕੇ ਹਜ਼ੂਰ ਫਰਮਾਇਆ ਦੁਨੀਆ ਸੀਜ਼ਨਲ ਮੋਮਿਨ ਵਾ ਜੰਨਤੁਲ ਕਾਫਰ, ਮੋਮਿਨ ਕੇ ਲੀਏ ਦੁਨੀਆ ਕੈਦ ਖਾਨਾ, ਕਾਫਰ ਕੇ ਲੀਏ ਜੰਨਤ ਹੈ। ਤੇਰੀ ਮੌਜ ਇਸ ਚਾਰ ਦਿਨ ਦੀ ਦੁਨੀਆ ਨੂੰ ਆਪਦੇ ਵਾਸਤੇ ਜੰਨਤ ਬਣਾ ਲੈ, ਤੇਰੀ ਮੌਜ ਇਸ ਚਾਰ ਦਿਨ ਦੀ ਦੁਨੀਆ ਨੂੰ ਆਪਣੇ ਵਾਸਤੇ ਹਜ਼ੂਰ ਦੀ ਸ਼ਰੀਅਤ ਦੀ ਨੱਥ ਬਣਾ ਕੇ ਕੈਦੀ ਬਣਾ ਲੈ, ਕੈਦੀ ਇੱਥੇ ਬਣ ਜਾਏਗਾ, ਕਬਰ 'ਚ ਵੀ ਆਜ਼ਾਦ ਹੋ ਜਾਏਗਾ, ਮਦਾਨੇ ਮਾਸ਼ਰ ਵੀ ਆਜ਼ਾਦ ਹੋ ਜਾਏਗਾ। ਅਤੇ ਜੇ ਇੱਥੋਂ ਸ਼ਰੀਅਤ ਦੀ ਨੱਥ ਕਢਾਏਗਾ, ਦੁਨੀਆ 'ਤੇ ਜ਼ਰੂਰ ਖੋਤੇ ਵਾਂਗੂ ਆਪਾਂ ਖਾਵਾਂ ਪੀਵਾਂਗੇ, ਅਤੇ ਜਿੱਦਾਂ ਡੰਗਰ ਵਾਂਗੂ ਦਿਲ ਕਰੇਗਾ ਮੂੰਹ ਮਾਰਾਂਗੇ, ਮਾਰੀ ਜਾਵਾਂਗੇ, ਜ਼ਰੂਰ ਆਜ਼ਾਦੀ ਲੱਭ ਜਾਣੀ ਹੈ। ਰੂਹ ਨਿਕਲਣ ਤੋਂ ਬਾਅਦ ਇੰਜ ਮੁਕੈਦ ਹੋ ਜਾਣਾ, ਹਜ਼ੂਰ ਫਰਮਾਇਆ ਕਬਰ ਇੰਜ ਨਪੀੜ ਛੱਡਦੀ, ਇੰਜ ਹਜ਼ੂਰ ਨੇ ਉਂਗਲਾਂ ਵਿੱਚ ਉਂਗਲਾਂ ਲਈਆਂ। ਬਦਕਾਰ ਫਾਸਕ ਫਾਜਰ ਕਾਫਰ ਜਦੋਂ ਮਰਦਾ ਹੈ ਕਬਰ ਵਿੱਚ ਜਾਂਦਾ ਹੈ, ਮੇਰੇ ਮਦਨੀ ਫਰਮਾਇਆ ਕਬਰ ਨਪੀੜ ਕੇ ਉਹਦੀਆਂ ਇੱਧਰ ਦੀਆਂ ਪਸਲੀਆਂ ਇੱਧਰ ਅਤੇ ਇੱਧਰ ਦੀਆਂ ਪਸਲੀਆਂ ਇੱਧਰ ਕਰਕੇ ਨਚੋੜ ਛੱਡਦੀ ਹੈ। ਚੱਲਿਆ ਆਜ਼ਾਦੀ ਮੋਮਿਨ ਦੁਨੀਆ ਦੀ ਨਹੀਂ, ਆਜ਼ਾਦੀ ਮੋਮਿਨ ਕਬਰ ਦੀ ਮੰਗਦਾ ਹੀ, ਹਸ਼ਰ ਦੀ ਮੰਗਦਾ ਹੀ, ਅਤੇ ਜੰਨਤ ਵਿੱਚ ਆਜ਼ਾਦੀਆਂ ਲੱਭਦਾ ਹੀ। ਬੋਲ ਸਹੀ ਨਾ, ਅੱਗੇ ਜਨਾਬ ਦਾ ਮੌਜ ਅੱਲਾਹ ਦੀ ਬਾਰਗਾਹ ਚ ਦੁਆ ਹੈ, ਦਿਲੋਂ ਦੁਆ ਹੈ ਤਮਾਮ ਮੁਸਲਮਾਨਾਂ ਦੀ ਕਿ ਸੋਹਣਾ ਰੱਬੁਲ ਆਲਮੀਨ ਸਾਡੇ ਭਾਈ ਦੀ ਇਸ ਮਹਿਫਲ ਨੂੰ ਆਪਣੀ ਬਾਰਗਾਹ ਚ ਕਬੂਲ ਫਰਮਾ ਕੇ ਇਹਨਾਂ ਦੇ ਵਾਲਦੈਨ ਦੇ ਹੱਕ ਵਿੱਚ ਕਬੂਲ ਫਰਮਾਏ, ਨਾਸਰ ਸਾਹਿਬ ਦੇ ਹੱਕ 'ਚ ਕਬੂਲ ਫਰਮਾਏ, ਉਹਨਾਂ ਦੇ ਸਗੀਰਾ ਕਬੀਰਾ ਗੁਨਾਹਾਂ ਨੂੰ ਮਾਫ਼ ਫਰਮਾਏ, ਅੱਗੋਂ ਤੋਂ ਜਿਹੜੇ ਪਿੱਛੇ ਰਹਿ ਗਏ ਨੇ ਸਾਨੂੰ ਹਿਦਾਇਤ ਵਾਲੀ ਜ਼ਿੰਦਗੀ ਔਰ ਸਲਾਮਤੀ ਵਾਲੀ, ਇਮਾਨ ਵਾਲੀ, ਕਾਮਲ ਮੌਤ ਅਤਾ ਫਰਮਾਏ, ਸ਼ਹਾਦਤ ਵਾਲੀ। ਅੱਲਾਹ ਰੱਬੁਲ ਆਲਮੀਨ ਤੁਹਾਡਾ ਗਰਮੀ ਵਿੱਚ ਆਉਣਾ, ਤਸ਼ਰੀਫ ਲਿਆਉਣਾ ਸੋਹਣਾ ਮਾਲਕ ਆਪਣੀ ਬਾਰਗਾਹ 'ਚ ਕਬੂਲ ਫਰਮਾਏ। ਯਾ ਅੱਲਾਹ ਪਾਕ ਮਦਨੀ ਦਾ ਸਦਕਾ ਸਾਨੂੰ ਹਿਦਾਇਤ ਹਿਦਾਇਤ ਹਿਦਾਇਤ, ਸਾਡੇ ਮਰਿਆਂ ਦੀ ਮਰਿਆਂ 'ਤੇ ਰਹਿਮਤ ਅਤੇ ਜ਼ਿੰਦਿਆਂ ਦੀ ਖੈਰ ਫਰਮਾ, ਕਾਫਰਾਂ ਯਹੂਦ ਨਸਾਰਾਂ ਨੂੰ ਤਬਾਹ ਬਰਬਾਦ ਫਰਮਾ, ਹਜ਼ੂਰ ਦੇ ਗੁਲਾਮਾਂ ਨੂੰ ਦੁਨੀਆ ਵਿੱਚ ਵੀ ਆਬਾਦ ਫਰਮਾ, ਆਖਰਤ 'ਚ ਵੀ ਆਬਾਦ ਫਰਮਾ। ਤਿੰਨ ਦਫ਼ਾ ਸਾਰੇ ਕੁਲ ਸ਼ਰੀਫ ਪੜ੍ਹੋ, ਖਤਮੇ ਪਾਕ ਹੋ ਜਾਏਗਾ ਸਾਰਿਆਂ ਦਾ, ਅਤੇ ਦੁਆ ਕਰ ਲੈਂਦੇ ਹਾਂ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਕੁਲ ਹੁਵ